ਕੈਨੇਡੀਅਨਸ ਵਾਸਤੇ ਗੁੱਡ ਟਾਈਮ ਹੈ ਜਿਹੜਾ ਉਹ ਐਨੀ ਟਾਈਮ ਸ਼ੁਰੂ ਹੋ ਸਕਦਾ ਹੈ। ਨਾ ਪੋਪੂਲੇਸ਼ਨ ਬਲਾਸਟ ਆ ਰਿਹਾ, ਜਿਹਨੂੰ ਕੋਈ ਬੰਦਾ ਡਿਸਕਸ ਨਹੀਂ ਕਰ ਰਿਹਾ। ਪ੍ਰੋਪਰਟੀ ਨਹੀਂ ਵੱਧ ਰਹੀ, ਉਹ ਜੇ ਨਹੀਂ ਵੱਧ ਰਹੀ ਨਾ ਜੋ ਅੰਡਰ ਪ੍ਰੈਸ਼ਰ ਜਾਂਦੀ ਹੈ। ਇਲੈਕਸ਼ਨਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਿਵੇਂ ਇਹ ਇੰਪੈਕਟ ਕਰਨਗੇ? ਅੱਜ ਦੀ ਡੇਟ 'ਚ ਤਾਂ ਲੋਕਾਂ ਨੂੰ ਇਹ ਲੱਗ ਰਿਹਾ ਵੀ ਇਨਵੈਂਟਰੀ ਬਹੁਤ ਹੈ। Can you do the calculation? That is almost touching $100 billion. ਹੈਲੋ ਜੀ, ਵੈਲਕਮ ਬੈਕ। Thank you, Dick. ਪਿਛਲੀ ਵਾਰੀ ਆਪਾਂ ਗੱਲਾਂ ਬਾਤਾਂ ਕੀਤੀਆਂ ਤੇ ਦਰਸ਼ਕਾਂ ਨੂੰ ਬੜੀਆਂ ਪਸੰਦ ਆਈਆਂ ਤੇ ਇਸ ਵਾਰੀ ਉਹ ਜਿਹੜੀ ਆਪਣੀ ਪਿਛਲੇ ਵਾਰ ਜੋ ਪਰੰਪਰਾ ਸੀ ਉਹਨੂੰ ਅੱਗੇ ਵਧਾਉਂਦੇ ਕੋਈ ਜਿਹੜੀ ਲੜੀ ਹੈ ਆਪਣੀ ਪੋਡਕਾਸਟ ਦੀ, ਉਹਨੂੰ ਸ਼ੁਰੂ ਕਰਦੇ ਹਾਂ ਅੱਜ ਦੁਬਾਰਾ। ਤੇ ਗੱਲ ਸ਼ੁਰੂ ਕਰਦੇ ਹਾਂ ਅੱਜ ਵੀ ਜਿਹੜੀ ਰੀਅਲ ਸਟੇਟ ਦੀ ਮਾਰਕੀਟ ਹੈ ਤੇ ਇਕੋਨਮੀ ਜੋ ਆਪਾਂ ਨੂੰ ਪਤਾ ਹੈ ਕਿ ਥੋੜ੍ਹੀ ਜਿਹੀ ਔਖੇ ਹਾਲਾਤਾਂ 'ਚੋਂ ਲੰਘ ਰਹੀ ਹੈ, ਇਹਨੂੰ ਠੀਕ ਕਰਨ ਵਾਸਤੇ ਗੌਰਮੈਂਟ ਨੂੰ ਕਿਹੜੇ ਕਦਮ ਚੱਕਣੇ ਚਾਹੀਦੇ? ਹਾਲਾਂਕਿ ਗੌਰਮੈਂਟ ਨੇ ਕਾਫੀ ਕਦਮ ਪਿੱਛੇ ਚੱਕੇ ਦੀ ਹੈ, ਉਹ ਵੀ ਆਪਾਂ ਡਿਸਕਸ ਕਰਾਂਗੇ। ਜਿਹੜਾ ਫਸਟ ਐਂਡ ਹੋਮ ਬਾਇਰ ਅਪ ਟੂ $1 ਜਿਹੜਾ ਉਹਨਾਂ ਨੇ GST ਖਤਮ ਕੀਤਾ, ਪਰ ਕਿਹੜੇ ਕਦਮ ਹੈ ਤੁਹਾਨੂੰ ਜਿਹੜੇ ਚੱਕਣੇ ਚਾਹੀਦੇ ਜਿਹਦੇ ਨਾਲ ਇਕੋਨਮੀ ਤੇ ਸਪੈਸ਼ਲੀ ਰੀਅਲ ਸਟੇਟ ਮਾਰਕੀਟ ਹੈ ਦੈਟ ਕੈਨ ਗੈਟ ਬੈਕ ਔਨ ਟਰੈਕ? ਵਿਕਰਮ ਜੀ ਦੇਖੋ, ਪਹਿਲਾ ਤਾਂ ਹੈ ਕਿ ਇੱਕ ਸਟੈਪ ਸਾਰਿਆਂ ਨੂੰ ਕਵਰ ਨਹੀਂ ਕਰਦਾ, ਔਰ ਇਹ ਮਿਸਟੇਕ ਮੈਂ ਪਹਿਲਾਂ ਵੀ ਦੇਖੀ ਹੈ ਔਰ ਇਹਨਾਂ ਨੂੰ ਉਹ ਨਹੀਂ ਕਰਨੀ ਚਾਹੀਦੀ। ਹਾਂਜੀ, ਉਹਦਾ ਮੇਰਾ ਕੀ ਮਤਲਬ ਹੈ ਕਿ ਜਦੋਂ ਮਾਰਕੀਟ ਹੌਟ ਸੀ ਤੇ ਉਦੋਂ ਕੰਸਰਨ ਲੋਕਾਂ ਲਈ ਆ ਰਿਹਾ ਸੀ ਕਿ ਫਸਟ ਟਾਈਮ ਬਾਇਰ ਕਿੱਦਾਂ ਖਰੀਦੇਗਾ। ਹਾਂਜੀ, ਰਾਈਟ, ਕੁਐਸਚਨ ਹੈ ਫਸਟ ਟਾਈਮ ਬਾਇਰ ਦਾ, ਪਰ ਜਿਹੜਾ ਉਹਨਾਂ ਨੇ ਸੋਲੂਸ਼ਨ ਦਿੱਤਾ ਉਹਦੇ ਨਾਲ ਸਾਰਿਆਂ ਨੂੰ ਹਿੱਟ ਕਰਤਾ। ਇਹ ਬਹੁਤ ਵੱਡੀ ਗਲਤੀ ਹੈ। ਰਾਈਟ, ਔਰ ਇਹ ਚੀਜ਼ ਜਦੋਂ ਇਹਨਾਂ ਨੇ ਅੱਗੇ ਡਿਸੀਜ਼ਨ ਲੈਣੇ ਨੇ ਤੇ ਇੰਨੇ ਸਿੰਪਲੀਫਾਈਡ ਆਨਸਰਸ ਨਹੀਂ ਨੇ ਉਸ ਚੀਜ਼ ਦੇ ਕਿ ਵੀ ਇੱਕ ਉਸ ਚੀਜ਼ ਦਾ ਸੋਲੂਸ਼ਨ ਹੈ ਜਿਹੜਾ ਸਾਰਿਆਂ ਨੂੰ ਹਿੱਟ ਕਰ। ਸੋ ਉਹਦੇ ਵਿੱਚ ਇਹਨਾਂ ਨੂੰ ਕਈ ਚੀਜ਼ਾਂ, ਜੇ ਤੁਸੀਂ ਹੁਣ ਮਾਰਕੀਟ ਓਪਨ ਕਰੋਗੇ ਤਾਂ ਰੀਅਲ ਸਟੇਟ ਉੱਤੇ ਜਾਏਗੀ। ਫਿਰ ਕੁਐਸਚਨ ਆਏਗਾ ਫਸਟ ਟਾਈਮ ਬਾਇਰ ਕਿੱਦਾਂ ਰਹੇਗਾ। ਫਸਟ ਟਾਈਮ ਬਾਇਰ ਦੇ ਸੈਪਰੇਟ ਕੰਸਰਨ ਨੇ ਤੇ ਜਿਹੜੇ ਦੂਸਰੇ ਸੈਕਿੰਡ ਟਾਈਮ ਬਾਇਰਸ ਨੇ ਜਾਂ ਇਨਵੈਸਟਰਸ ਨੇ ਉਹਨਾਂ ਦੇ ਡਿਫਰੈਂਟ ਨੀਡਸ ਹੈ। ਸੋ ਦੋਨਾਂ ਨੂੰ ਕੇਟਰ ਹੋਣਾ ਚਾਹੀਦਾ। ਤਾਂ ਬੇਸਿਕਲੀ ਜੇ ਆਪਾਂ ਗੱਲ ਕਰੀਏ ਰੀਅਲ ਸਟੇਟ ਮਾਰਕੀਟ ਹੈ ਜਿਹੜੀ ਐਜ਼ ਏ ਹੋਲ, ਉਹਦੇ ਕੰਸਰਨ ਡਿਫਰੈਂਟ ਹੈ, ਫਸਟ ਟਾਈਮ ਹੋਮ ਬਾਇਰ ਦੇ ਕੰਸਰਨ ਡਿਫਰੈਂਟ ਹੈ। ਪਰ ਜਦੋਂ ਆਪਾਂ ਉਹਨਾਂ ਨੂੰ ਇੱਕੋ ਹੀ ਪੈਮਾਨੇ 'ਚ ਮਾਪਣ ਦੀ ਕੋਸ਼ਿਸ਼ ਕਰਦੇ ਹਾਂ ਫਿਰ ਉਹ ਇਨਜਸਟਿਸ ਹੁੰਦਾ ਹੈ। ਇਨਜਸਟਿਸ ਹੁੰਦਾ, ਪਾਲਿਸੀਜ਼ ਜਿਹੜੀਆਂ ਨੇ ਗਲਤ ਨੇ ਰਾਈਟ। ਉਹ ਚੀਜ਼ਾਂ ਨੂੰ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਸਿੰਪਲੀ ਇਲੈਬੋਰੇਟ ਕਰਕੇ ਦਿੰਦਾ ਕਿ ਜਦੋਂ ਹੁਣ ਮਾਰਕੀਟ ਵੈਲਿਊਜ਼ ਉੱਤੇ ਗਈ ਹੈ ਹਾਂਜੀ, ਤੇ ਉਹਦਾ ਆਮ ਪਬਲਿਕ ਨੂੰ ਤਾਂ ਫਾਇਦਾ ਹੋਇਆ ਕਿ ਤੁਸੀਂ ਤੁਹਾਡਾ ਘਰ $3 ਲੱਖ ਦਾ ਸੀ, ਉਹ 5 ਦਾ ਹੋਇਆ, 7 ਦਾ ਹੋਇਆ, 9 ਦਾ ਹੋਇਆ। ਹਾਂਜੀ, ਠੀਕ ਹੈ, ਤੁਹਾਡੇ ਕੋਲ ਸਰਪਲਸ ਮਨੀ ਕ੍ਰੀਏਟ ਹੋ ਗਈ ਸਿਸਟਮ ਦੇ ਵਿੱਚ। ਤੁਹਾਡੇ ਕੋਲ $3-4 ਲੱਖ ਤੁਹਾਡੇ ਕੋਲ ਐਡੀਸ਼ਨਲ ਮਨੀ ਅਵੇਲੇਬਲ ਹੋ ਗਈ। ਉਹ ਮਨੀ ਤੁਸੀਂ ਬੜੀਆਂ ਚੀਜ਼ਾਂ ਲਈ ਯੂਜ਼ ਕਰ ਸਕਦੇ। ਤੁਸੀਂ ਉਹ ਬਿਜ਼ਨਸ ਖੋਲ੍ਹਣਾ, ਤੁਸੀਂ ਉਹ ਜਿਹੜੀ ਐਕੁਇਟੀ ਹੈ ਤੁਸੀਂ ਉਹਨੂੰ ਯੂਜ਼ ਕਰਕੇ ਬਿਜ਼ਨਸ ਖੋਲ੍ਹ ਸਕਦੇ। ਤੁਸੀਂ ਕੋਈ ਕਾਰ ਲੈਣੀ ਹੈ, ਤੁਸੀਂ ਉਹ ਐਕੁਇਟੀ ਯੂਜ਼ ਕਰ ਸਕਦੇ। ਤੁਸੀਂ ਕੋਈ ਸੋਫਾ, ਫਰਨੀਚਰ, ਤੁਸੀਂ ਦੇਖੋ ਉਹਦਾ ਕਿੰਨਾ ਵੱਡਾ ਇੰਪੈਕਟ ਪੈਂਦਾ ਵਾ ਮਾਰਕੀਟ ਦੇ ਵਿੱਚ ਕਿ ਯੂ ਕੈਨ ਐਕਚੁਅਲੀ ਯੂਜ਼ ਦੈਟ। ਅੱਛਾ, ਉਹ ਜਿਹੜੀ ਐਕਸਟਰਾ ਮਨੀ ਹੈ, ਹੁਣ ਕੁਐਸਚਨ ਕੀ ਸੀ ਫਸਟ ਟਾਈਮ ਬਾਇਰ ਦਾ? ਫਸਟ ਟਾਈਮ ਬਾਇਰ ਦੇ ਵਿੱਚ ਵੀ 2 ਟਾਈਪ ਦੇ ਫਸਟ ਟਾਈਮ ਬਾਇਰ। ਹਾਂਜੀ, ਇੱਕ ਫਸਟ ਟਾਈਮ ਬਾਇਰ ਉਹ ਨੇ ਜਿਹੜੇ ਨਵੇਂ ਇਮੀਗ੍ਰੈਂਟਸ। ਠੀਕ ਹੈ। ਇੱਕ ਫਸਟ ਟਾਈਮ ਬਾਇਰ ਉਹ ਹੈ ਕਿ ਜਿਹੜੇ ਆਪਣੇ ਬੱਚੇ ਨੇ ਜਿਹੜੇ ਕਿ ਉਹਨਾਂ ਨੇ ਫਸਟ ਟਾਈਮ ਬਾਇਰ ਕਰ। ਠੀਕ ਹੈ। ਸੋ ਬੇਸਿਕਲੀ ਇੱਕ ਫਸਟ ਟਾਈਮ ਬਾਇਰ ਜਿਹੜੇ ਨਿਊ ਇਮੀਗ੍ਰੈਂਟਸ ਆ ਪਿਛਲੇ 5-4 ਸਾਲਾਂ 'ਚ ਆਏ ਹਨ। ਦੂਸਰਾ ਫਸਟ ਟਾਈਮ ਬਾਇਰ ਉਹ ਹੋ ਗਿਆ, ਮਤਲਬ ਕਹਿ ਲਈਏ ਵੀ ਇੱਥੋਂ ਦੀ ਜਨਰੇਸ਼ਨ ਹੈ, ਪੇਰੈਂਟਸ ਪਹਿਲਾਂ ਆਏ ਨੇ 10 ਪਹਿਲਾਂ ਆਏ ਨੇ ਰਵੀ, ਉਹ ਹੁਣ ਉਹ ਸਭ ਸੈਕਿੰਡ ਜਨਰੇਸ਼ਨ ਕਹਿੰਦੇ। ਸੋ ਉਹਦੇ ਵਿੱਚ ਕੀ ਹੁੰਦਾ ਹੈ, ਜੇ ਲੈਟਸ ਸੇ ਇਸ ਆਪਾਂ ਪਹਿਲਾਂ ਇਸ ਕੇਸ ਨੂੰ ਲੈ ਲੈਂਦੇ ਜਿਹੜੀ ਸੈਕਿੰਡ ਜਨਰੇਸ਼ਨ ਫਸਟ ਟਾਈਮ ਬਾਇਰਸ। ਹੁਣ ਜੇ ਪੇਰੈਂਟਸ ਦੇ ਕੋਲ ਐਕਸਟਰਾ ਐਕੁਇਟੀ ਆਈ ਸੀ 2, 3, 4, 5 ਲੱਖ ਦੀ, ਤੇ ਜੇ ਉਹਨਾਂ ਨੇ ਆਪਣੇ ਬੇਟੇ ਨੂੰ ਜਾਂ ਆਪਣੀ ਬੇਟੀ ਨੂੰ ਕੋਈ ਪ੍ਰਾਪਰਟੀ ਲੈ ਕੇ ਦੇਣੀ ਹੈ, ਉਹਨਾਂ ਕੋਲ ਐਕੁਇਟੀ ਹੈ ਤਾਂ ਹੀ ਹੈਲਪ ਕਰ ਸਕਣਗੇ। ਤੇ ਜੇ ਉਹ ਐਕੁਇਟੀ ਤੁਸੀਂ ਸਾਰੀ ਖਿੱਚ ਲਓਗੇ ਰਾਈਟ, ਤਾਂ ਉਹ ਕਿੰਨਾ ਹੈਲਪ ਕਰੋਗੇ? ਹਾਂਜੀ, ਠੀਕ ਹੈ। ਹੁਣ ਅਗੇਨ ਇਹੀ ਮੈਂ ਕਹਿੰਦਾ ਕਿ ਇਹ ਇੱਕ ਸੋਲੂਸ਼ਨ ਨਹੀਂ ਹੈ। ਸੋ ਪਹਿਲਾਂ ਤਾਂ ਰੀਅਲ ਸਟੇਟ ਮਾਰਕੀਟ ਜੇ ਗਰੋ ਕਰਦੀ ਹੈ ਤਾਂ ਇਹਨੂੰ ਗਰੋ ਕਰਨ ਦਿਓ, ਕਿਉਂਕਿ ਉਹਦੇ ਵਿੱਚ ਜਿਹੜਾ ਸਾਰਿਆਂ ਦਾ ਗੇਨ ਆਉਂਦਾ ਉਹ ਉਹਨਾਂ ਨੂੰ ਉਹਨਾਂ ਦੀ ਲਾਈਫ ਕੰਫਰਟੇਬਲ ਕਰਦਾ। ਉਹ ਜਿਹੜਾ ਐਕਸਟਰਾ $2-3 ਲੱਖ ਤੁਹਾਡੇ ਕੋਲ ਐਡ ਹੋਇਆ, 2-3 ਲੱਖ ਸੇਵ ਕਰਨ ਨੂੰ ਬਹੁਤ ਟਾਈਮ ਲੱਗਦਾ ਹੈ। ਜੇ ਇਸ ਐਵਰੇਜ ਆਪਾਂ ਕੈਨੇਡੀਅਨ ਫੈਮਿਲੀ ਦੀ ਗੱਲ ਕਰੀਏ, $70-80 ਹਜ਼ਾਰ ਜਿਹੜੀ ਕਮਾ ਰਹੀ ਹੈ, ਉਹ $2 ਲੱਖ ਨੂੰ ਜੇ ਆਪਣਾ 20,000 ਵੀ ਸੇਵ ਕਰਨ, 25% ਵੀ ਸੇਵ ਕਰੀ ਜਾਣ ਤੇ ਉਹਨਾਂ ਨੂੰ 2 ਲੱਖ ਕਮਾਉਂਦੇ ਨੂੰ 10 ਸਾਲ ਲੱਗਦੇ ਨੇ। ਤੇ ਜੇ ਤੁਹਾਨੂੰ ਪ੍ਰਾਪਰਟੀ 'ਚ ਬੈਠੇ 2-3 ਸਾਲ ਦੇ ਜੇ $2 ਲੱਖ ਆ ਗਿਆ ਤਾਂ ਉਹ ਤੁਹਾਡੀ ਲਾਈਫ ਈਜ਼ੀ ਕਰ ਦਿੰਦਾ। ਤੁਸੀਂ ਸੈੱਟ ਹੋ ਗਏ ਕਾਫੀ ਹੱਦ ਤੱਕ, ਤੁਸੀਂ ਇਹਨੂੰ ਯੂਜ਼ ਕਰ ਸਕਦੇ। ਕੀਤਾ ਇਹਨਾਂ ਨੇ ਕੀ ਕਿ ਪ੍ਰੋਬਲਮ ਜਿਹੜੀ ਸੀ ਉਹ ਉਸ ਚੀਜ਼ ਦੀ ਆਈ, ਇਹਨਾਂ ਨੇ ਬਜਾਏ ਕਿ ਫਸਟ ਟਾਈਮ ਬਾਇਰ ਦਾ ਸੋਲੂਸ਼ਨ ਦੇਣ, ਮੈਂ ਫਸਟ ਟਾਈਮ ਬਾਇਰ ਦੇ ਕਿਹੜੇ ਸੋਲੂਸ਼ਨਸ ਹੈ ਉਹ ਵੀ ਮੈਂ ਡਿਸਕਸ ਕਰ ਲਾਂਗਾ।
ਇਹਨਾਂ ਨੇ ਉਹ ਫਾਰਮ ਬਾਇਰ ਜਿਹਨਾਂ ਲਿਆਤਾ ਇੰਟਰਸਟ ਰੇਟ ਹਾਈਕ ਕਰਤਾ, ਉਹ ਸਾਰੀ ਮਾਰਕੀਟ ਵੀ ਤੋਂ 25 ਹਜ਼ਾਰ ਆ ਗਈ। ਇੱਕ ਕੁਐਸਚਨ ਹੋਰ ਨਿਕਲਦਾ ਜਿਹੜਾ ਕਿ ਆਮ ਤੌਰ ਤੇ ਸੁਣਨ ਨੂੰ ਮਿਲਦਾ ਕੰਸਰ, ਕਿ ਜਿਹੜੇ ਘਰਾਂ ਦੀਆਂ ਕੀਮਤਾਂ ਵਧੀਆਂ, ਉਹਦੇ ਵਧਣ ਕਰਕੇ ਹੀ ਜਿਹੜੇ ਲੋਕ ਸੀ ਉਹ ਬਿਜ਼ਨਸ ਤੋਂ ਪਾਸੇ ਹਟ ਕੇ ਲੋਕਾਂ ਨੇ ਘਰਾਂ ਨੂੰ ਬਿਜ਼ਨਸ ਬਣਾ ਲਿਆ। ਅਗਲਾ ਕਹਿੰਦਾ ਜੀ ਜੇ ਮੈਂ ਕੋਈ ਬਿਜ਼ਨਸ ਕਰੂੰਗਾ, ਬਿਜ਼ਨਸ 'ਚੋਂ ਮੈਨੂੰ ਚਲੋ ਸਮਾਲ ਬਿਜ਼ਨਸ ਦੀ ਗੱਲ ਕਰ ਰਿਹਾ ਮੈਂ, ਐਡੀਸ਼ਨਲ ਲੈਵਲ 'ਤੇ ਕੋਈ ਪੀਜ਼ਾ ਸਟੋਰ ਇਸ ਤਰ੍ਹਾਂ ਦੀ ਕੋਈ ਬਿਜ਼ਨਸ, ਅਗਲਾ ਕਹਿੰਦਾ ਮੈਂ ਜੋਬ ਬਾਈ ਕਰ ਰਿਹਾ, $1 ਲੱਖ $1.5 ਕੋਈ ਵੀ ਬੇਤ ਕਰਕੇ ਪਤਾ ਨਹੀਂ ਬਣਨਾ ਕਿ ਨਹੀਂ ਬਣਿਆ। ਬੰਦਾ ਕਹਿੰਦਾ $1 ਪਾ ਕੇ ਆਪਾਂ ਘਰ ਲੈ ਲਓ, 10% ਦੀ ਜੇ ਐਪਰੀਸੀਏਸ਼ਨ, ਵੈਸੇ ਤਾਂ ਪਿਛਲੇ ਜੇ ਆਹ ਡਾਊਨ ਟਰਨ ਛੱਡ ਦਈਏ ਉਦੋਂ ਪਿੱਛੇ ਤਾਂ 20% 18-20% ਦੀ ਐਪਰੀਸੀਏਸ਼ਨ ਸੀ ਐਵਰੀ ਈਅਰ। ਪਰ ਚਲੋ ਮੈਂ ਕਹਿੰਦਾ 10% ਦੀ ਵੀ ਲੈ ਲਈਏ, ਜਿਹਨੇ ਲੱਖ ਦਾ ਘਰ, ਮਿਲੀਅਨ ਦਾ ਘਰ ਲਿਆ ਤੇ ਉਹਦਾ ਤਾਂ ਲੱਖ ਹਰ ਸਾਲ ਬਾਅਦ ਅਗਲਾ ਕਹਿੰਦਾ ਮੈਨੂੰ ਬਿਜ਼ਨਸ ਕਰਨ ਦੀ ਕੀ ਲੋੜ, ਆਪਾਂ ਘਰ ਲੈ ਰੋ, ਇਹਦੇ 'ਚ ਹੀ ਲੱਖ ਵਧੀ ਜਾਂਦਾ। ਤਾਂ ਕਿਤੇ ਨਾ ਕਿਤੇ ਜਿਹੜਾ ਫਲੋ ਸੀਗਾ ਉਹ ਬਿਜ਼ਨਸ 'ਚੋਂ ਹਟ ਕੇ ਉਹ ਘਰਾਂ ਵਾਲੇ ਮਾਸੇ ਨੂੰ ਜ਼ਿਆਦਾ ਹੋ ਗਿਆ, ਕਿਉਂਕਿ ਲੋਕਾਂ ਨੇ ਘਰਾਂ ਨੂੰ ਬਿਜ਼ਨਸ ਬਣਾ ਕੇ। ਹਾਂ, ਇਹ ਗੁੱਡ ਕੁਐਸਚਨ ਹੈ। ਦੇਖੋ ਵਿਕਰਮ ਜੀ, ਉਹਦੇ ਵਿੱਚ ਵੀ ਕੀ ਹੈ, ਕੋਈ ਵੀ ਜਿਹੜੀ ਚੀਜ਼ ਹੈ ਨਾ ਉਹ ਉਹਨਾਂ ਨੂੰ ਆਪਾਂ ਇਹੀ ਕਰਨਾ ਇਸ ਪੋਡਕਾਸਟ 'ਤੇ, ਜਿਹੜੀਆਂ ਉਹਨਾਂ ਦੀ ਬਰੀਕੀਆਂ ਨੇ ਕੋਈ ਬੋਲਣੀਆਂ ਬਈ। ਜਿਹੜੀ ਐਪਰੀਸੀਏਸ਼ਨ ਹੈ ਉਹਦੀ ਇੱਕ ਰੇਸ਼ੋ ਹੈ, ਰਾਈਟ। ਜਦੋਂ ਮੈਂ ਕਹਿ ਰਿਹਾ ਕਿ ਵੈਲਿਊਜ਼ ਵਧਣ ਦਿਓ, ਉਹਦਾ ਮਤਲਬ ਇਹ ਨਹੀਂ ਹੈ ਕਿ 20% ਵੱਧ ਦਿਓ। ਸਹੀ ਹੈ, 20% ਵੱਧ ਹੀ ਨਹੀਂ ਸਕਦੀ, ਜੇ ਵਧੇਗੀ ਤਾਂ ਅਨਰੀਅਲਿਸਟਿਕ ਹੈ, ਰਾਈਟ। ਸੋ ਟੂ ਆਨਸਰ ਮਾਈ ਜਿਹੜਾ ਪਹਿਲੇ ਕੁਐਸਚਨ ਦੇ ਵਿੱਚ ਮੈਂ ਜਿਹੜਾ ਤੁਹਾਨੂੰ ਆਨਸਰ ਦਿੱਤਾ ਕਿ ਇਹਦੇ ਵਿੱਚ ਕੀ ਹੈ ਕਿ ਜਿਹੜੀ ਪਿਛਲੇ 50 ਸਾਲ ਦੀ ਜਿਹੜੀ ਗਰੋਥ ਹੈ ਉਹ 7% ਕੰਪਾਊਂਡਡ ਗਰੋਥ ਹੈ। ਜੇ ਤੁਸੀਂ ਉਹਨੂੰ ਸਿੰਪਲ ਹੀ ਦੇਖਦੇ ਹੋ ਤਾਂ ਉਹ 10-15% ਦਿੱਤਾ। ਸੋ ਜਿਹੜੀ ਉਹ ਗਰੋਥ ਹੈ ਦੈਟ ਇਜ਼ ਮੋਰ ਇਨ ਲਾਈਨ ਵਿਦ ਇਨਫਲੇਸ਼ਨ। ਰੀਅਲ estate ਥੋੜ੍ਹੀ ਜਿਹੀ ਉੱਤੇ ਜਾਂਦੀ ਹੈ ਇਨਫਲੇਸ਼ਨ ਦੇ ਨਾਲ, ਰਾਈਟ। ਸੋ ਉਨੀ ਕੀ ਗਰੋਥ ਸਹੀ ਹੈ, ਔਰ ਉਨੀ ਕੀ ਗਰੋਥ ਜੇ ਆਉਂਦੀ ਹੈ ਤਾਂ ਦੈਟ ਇਜ਼ ਫਾਈਨ। ਪਰ ਜੇ 20-25% ਆਉਂਦੀ ਹੈ ਉਹ ਰੌਕ ਹੈ, ਰਾਈਟ। ਸੋ ਹੁਣ ਜੇ ਤੁਸੀਂ ਉਹਨੂੰ ਕੰਟਰੋਲ ਕਰਨਾ ਹੈ, ਔਰ ਅਸੀਂ ਕੋਈ ਥਰਡ ਵਰਲਡ ਕੰਟਰੀ 'ਚ ਨਹੀਂ ਰਹਿੰਦੇ, ਇਸ ਕੰਟਰੀ ਦੇ ਕੋਲ ਇੱਕ ਡੇਟਾ, ਇੰਨੀ ਪਾਪੂਲੇਸ਼ਨ, ਇੰਨੇ ਐਡਵਾਂਸ ਸਿਸਟਮਸ ਨੇ, ਤੁਹਾਡੇ ਕੋਲ ਕੰਪਲੀਟ ਡਾਟਾ ਫੀਡ ਹੈ, ਆਰਗੇਨਾਈਜ਼ ਰੀਅਲ ਸਟੇਟ ਹੈ, ਰਾਈਟ। MLS ਸਿਸਟਮ ਤੋਂ ਤੁਹਾਨੂੰ ਇੱਕ ਚੀਜ਼ ਦੀ ਤੁਹਾਡੇ ਕੋਲ ਪ੍ਰਾਈਸਿੰਗ ਆਤੀ ਹੈ, ਜਿਹੜਾ ਤੁਹਾਡਾ ਲੈਂਡ ਰਜਿਸਟਰੀ ਸਿਸਟਮ ਹੈ ਉਹ ਆਰਗੇਨਾਈਜ਼ਡ ਹੈ। ਸੋ ਉਹਨਾਂ ਕੇਸਿਸ ਦੇ ਵਿੱਚ ਇਟ ਹੈਜ਼ ਟੂ ਬੀ ਮੋਨੀਟਰਡ ਐਟ ਮੰਥਲੀ ਕੁਆਰਟਰਲੀ ਬੇਸਿਸ, ਨਾਟ 2 years ਆਫਟਰ। ਤੁਸੀਂ ਐਕਸਪੈਕਟ ਕਰਦੇ ਹੋ ਇੱਕ ਐਡਵਾਂਸ ਕੰਟਰੀ ਕਿ ਉਹ ਇਹਨਾਂ ਚੀਜ਼ਾਂ ਨੂੰ ਮੋਨੀਟਰ ਕਰ ਰਹੇ ਨੇ, ਔਰ ਅਸੀਂ ਆਪਣਾ ਟਰਸਟ ਲੀਡਰਸ਼ਿਪ ਦੇ ਵਿੱਚ ਪਾਉਂਦੇ, ਰਾਈਟ। ਪਰ ਜਦੋਂ ਲੀਡਰਸ਼ਿਪ ਬਿਨਾਂ ਦੇਖੇ ਡਿਸੀਜ਼ਨਸ ਬਣਾਉਂਦੀ ਹੈ, ਇਹੋ ਜਿਹੇ ਡਿਸੀਜ਼ਨ ਬਣਾਉਂਦੀ ਹੈ ਜਿਹਦਾ ਸਾਰਿਆਂ ਦਾ ਨੁਕਸਾਨ ਹੁੰਦਾ, ਤੇ ਉਹ ਵਾਈਜ਼ ਨਹੀਂ ਹੈ। ਸੋ ਹੁਣ ਜੇ ਅਸੀਂ ਕਹਿੰਦੇ ਹਾਂ ਫਸਟ ਟਾਈਮ ਬਾਇਰਸ ਵਾਸਤੇ ਅੱਜ ਵੀ ਮੁਸ਼ਕਿਲ ਪੈ ਰਹੀ ਹੈ, ਪਰ ਅੱਗੇ ਮਾਰਕੀਟ ਫਿਰ ਉੱਤੇ ਜਾਣੀ, ਉਹਨਾਂ ਵੀ ਫਿਰ ਮੁਸ਼ਕਿਲ ਪੈਣੀ ਹੈ। ਸੋ ਫਸਟ ਟਾਈਮ ਬਾਇਰਸ ਦੇ ਲਈ ਤੁਹਾਨੂੰ ਸਪੈਸ਼ਲ ਪ੍ਰਿਵਿਲੇਜਸ, ਸਪੈਸ਼ਲ ਉਹਨਾਂ ਨੂੰ ਤੁਹਾਨੂੰ ਇਨਸੈਂਟਿਵ ਦੇਣੇ ਪੈਣੇ ਆ। ਉਹਦੇ ਵਿੱਚ ਕੀ ਇਨਸੈਂਟਿਵ ਹੋ ਸਕਦੇ, ਜਿੱਦਾਂ ਹੁਣ ਉਹਨਾਂ ਨੇ ਕਿਹਾ ਕਿ ਫਸਟ ਟਾਈਮ ਬਾਇਰ ਲਈ HST ਤੁਸੀਂ ਖਾਲੀ ਵੇਵ HST ਵੇਵ ਕਰਤੀ, 40-50 ਹਜ਼ਾਰ ਦਾ ਤੁਹਾਨੂੰ ਡਿਫਰੈਂਸ ਆ ਗਿਆ। ਸਹੀ। ਤੇ ਉਹਨੂੰ ਬਹੁਤ ਵੱਡਾ ਬੈਨੀਫਿਟ ਆ ਗਿਆ। ਲੋਡ ਰੇਟ ਆਫ ਇੰਟਰਸਟ ਸਪਾਂਸਰਡ ਬਾਈ ਦ ਗਵਰਨਮੈਂਟ, ਤੁਸੀਂ ਐਸੇ ਬਾਈ ਸਕਦੇ ਤਾਂ ਦੇ ਕੈਨ ਐਂਟਰ ਇਨਟੂ ਰੀਅਲ estate, ਠੀਕ ਹੈ ਜੀ। ਫਿਰ ਤੁਸੀਂ ਉਹਨਾਂ ਲਈ ਡਾਊਨ ਪੇਮੈਂਟ ਦੇ ਇਨਸੈਂਟਿਵਸ ਕ੍ਰੀਏਟ ਕਰ ਸਕਦੇ ਆ ਐਟ ਲੋਅਰ ਇੰਟਰਸਟ ਰੇਟ। ਤੁਸੀਂ ਉਹਨਾਂ ਨੂੰ ਡਾਊਨ ਪੇਮੈਂਟ ਸਪੋਰਟ ਦੇ ਜਿਹੜੇ ਸਪੈਸ਼ਲੀ ਜਿਹੜਾ ਨਵਾਂ ਇਮੀਗ੍ਰੈਂਟ ਹੈ, ਜਿਹੜੇ ਤਾਂ ਦੇਖੋ ਜਿਹੜੀ ਸੈਕੰਡ ਜਨਰੇਸ਼ਨ ਆ, ਉੱਥੇ ਦੇ ਪੇਰੈਂਟਸ ਦੇ ਕੋਲ ਪ੍ਰਾਪਰਟੀ ਹੈ, ਇਫ ਦੇ ਓਨ ਦ ਪ੍ਰਾਪਰਟੀ ਦੇ ਕੈਨ ਸਪੋਰਟ ਦੈਮ ਇਫ ਦੇ ਕੈਨ। ਸੋ ਇਹ ਨਵੇਂ ਸਿਰੇ ਤੋਂ ਇਹਨਾਂ ਚੀਜ਼ਾਂ ਨੂੰ ਸੋਚ ਕੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਅੱਗੇ ਤੋਂ ਅੱਗੇ ਇਹ ਹੁਣ ਮਾਰਕੀਟ ਪੁਰਾਣੀ ਰਹਿਣੀ ਨਹੀਂ। 10 ਸਾਲ ਪਹਿਲਾਂ ਜਿਹੜਾ $3 ਲੱਖ ਦਾ ਡਿਟੈਚ ਆ ਰਹੀ ਹੈ, 4 ਲੱਖ ਦਾ, ਉਹ ਨਹੀਂ ਆਉਣਾ ਹੁਣ ਕਦੀ ਵੀ। ਇਹ ਕੁਐਸਚਨਸ ਰਹਿ ਰਹੇ ਨੇ ਐਂਡ ਇਹਨਾਂ ਦਾ ਥਾਟ ਪ੍ਰੋਸੈਸ ਦੁਆਰਾ ਦੇਖ ਵਾਲਾ ਹੈ। ਪੈਸੇ ਤੇ ਆਪਾਂ ਜੇ ਗੱਲ ਕਰੀਏ, ਪਿਛਲੇ ਆਪਾਂ ਪੋਡਕਾਸਟ ਵੀ ਗੱਲ ਕੀਤੀ ਸੀ ਕਿ ਜੇ ਦੁਨੀਆ ਦੀਆਂ ਮਾਰਕੀਟਸ ਦੇਖੀਏ, ਦੁਨੀਆ ਦੀਆਂ ਮਾਰਕੀਟਸ ਤਾਂ ਵੈਰੀ ਫੋਰਸ ਵੱਧ ਗਿਆ ਤੇ ਫਸਟ ਟਾਈਮ ਹੋਮ ਬਾਇਰ ਕਿਤੇ ਵੀ ਐਂਟਰ ਕਰਨਾ ਮੁਸ਼ਕਿਲ ਹੈ। ਇਕੱਲਾ US ਨੂੰ ਛੱਡ ਦਿਓ, ਦੂਸਰਾ ਮੈਨੂੰ ਲੱਗਦਾ ਦੁਨੀਆ 'ਚ ਕਿਤੇ ਵੀ ਕਿਸੇ ਬੰਦੇ ਨੇ ਫਸਟ ਟਾਈਮ ਐਂਟਰ ਕਰਨਾ ਮਾਰਕੀਟ। ਕੈਨੇਡਾ ਦਾ ਫਿਰ ਵੀ ਬੰਦਾ ਸੋਚਦਾ, ਹੋਰ ਜਗ੍ਹਾ ਤੇ ਤਾਂ ਮੈਂ ਕਹਿੰਦਾ ਸੋਚ ਵੀ ਨਹੀਂ ਸਕਦਾ। ਮੁझे ਤਾਂ ਸਾਰੀ ਉਮਰ ਹੀ ਬੰਦੇ ਦੀ ਕਿਰਾਏ ਦੇ ਮਕਾਨਾਂ 'ਚ ਹੀ ਨਿਕਲ ਜੀ। ਦੇਖੋ ਇਹ ਇੱਕ ਰਿਐਲਿਟੀ ਹੈ। ਜਦੋਂ ਅਸੀਂ ਚੀਜ਼ਾਂ ਨੂੰ ਦੇਖੀਏ, ਜਿਸ ਹਿਸਾਬ ਨਾਲ ਪਾਪੂਲੇਸ਼ਨ ਬਲਾਸਟ ਆ ਰਿਹਾ, ਜਿਹਨੂੰ ਕੋਈ ਬੰਦਾ ਡਿਸਕਸ ਨਹੀਂ ਕਰ ਰਿਹਾ, ਰਾਈਟ। ਅਸੀਂ ਪਿਛਲੇ 100 ਸਾਲਾਂ ਦੇ ਵਿੱਚ 2 ਬਿਲੀਅਨ ਤੋਂ 8 ਬਿਲੀਅਨ ਦੇ ਹਾਂਜੀ, which is a huge number, yes, right? So ਉਸੀ ਦੇ ਜਿਹੜੇ ਕਨਸੀਕੁਐਂਸਿਸ ਆਣੇ ਅੱਗੇ ਫਿਰ 10 ਬਿਲੀਅਨ ਤੱਕ ਜਾਂਦੇ,
ਸੋ ਤੁਸੀਂ ਪਲੈਨਟ ਤੋਂ ਆਉਣਾ ਹੀ ਹੈ। ਸੋ ਜੇ ਹਾਊਸਿੰਗ ਦੀ ਨੀਡ ਹੈ, ਉਹ ਹਾਊਸਿੰਗ ਦੀ ਨੀਡ ਕੀ ਹੈ ਕਿ ਹਾਊਸ ਸ਼ਰਿੰਕ ਹੋ ਰਿਹਾ ਤੇ ਅਪ ਜਾ ਰਿਹਾ। ਪਰ ਮੈਂ ਤੁਹਾਡੀ ਗੱਲ 'ਚ ਇੱਕ ਵਾਰ ਹੋਰ ਐਡ ਕਰਦਾ, ਐਲਨ ਮਸਕ ਕਹਿੰਦੇ ਕਿ ਪੋਪੂਲੇਸ਼ਨ ਜਿੰਨੀ ਧਰਤੀ ਦਾ ਮਾਸ ਹੈਗਾ ਅਰਥ ਦਾ, ਉਸ ਹਿਸਾਬ ਨਾਲ ਕਿਤੇ ਪੋਪੂਲੇਸ਼ਨ ਬਹੁਤ ਥੋੜੀ ਹੈ, ਮਤਲਬ ਆਪਾਂ ਯੂਜ਼ ਹੀ ਨਹੀਂ ਕਰ ਰਹੇ ਪੂਰੀ ਅਰਥ। ਕਹਿੰਦੇ ਪੋਪੂਲੇਸ਼ਨ ਬਹੁਤ ਹੋਣੀ ਚਾਹੀਦੀ ਹੈ, ਤਾਂ ਆਪਾਂ ਕਹਿੰਦੇ ਵੈਸੇ ਹੀ ਰੌਲਾ ਪਾ ਰੱਖਿਆ ਵੀ ਪੋਪੂਲੇਸ਼ਨ ਬਹੁਤ ਹੋ ਗਈ, ਪੋਪੂਲੇਸ਼ਨ ਬਹੁਤ ਹੋ ਗਈ। ਨਹੀਂ, ਟੋਟਲੀ ਦੇਖੋ ਹਰੇਕ ਬੰਦਾ ਦਾ ਉਹਨਾਂ ਦਾ ਆਪਣਾ ਵੀ ਪੁਆਇੰਟ ਹੈ। ਹੀ ਇਜ਼ ਅ ਵੈਰੀ ਸਟੈਬਲਿਸ਼ ਪਰਸਨ, ਸੋ ਮੈਂ ਉਹ ਚੀਜ਼ ਤਾਂ ਨਹੀਂ ਕਹਾਂਗਾ, ਪਰ ਜਿੱਥੇ ਤੱਕ ਅਸੀਂ ਦੇਖ ਰਹੇ ਹਾਂ ਉਸ ਚੀਜ਼ ਦਾ ਸਟ੍ਰੈਸ ਸਾਰੇ ਪਾਸੇ ਪੈ ਰਿਹਾ। ਮੈਂ ਤੁਹਾਨੂੰ ਇਸ ਲਈ ਦੇ ਕੁਐਸਚਨ ਪੁੱਛ ਰਿਹਾ, ਹੁਣ ਸਭ ਐਨੀਮਲ ਫਾਰਮਿੰਗ ਕਿਉਂ ਕਰਨੀ ਪੈ ਰਹੀ ਹੈ, ਰਾਈਟ? ਕਿੰਨਾ ਕਰੂਅਲ ਸਿਸਟਮ ਦੇ ਨਾਲ ਉਸ ਚੀਜ਼ ਦਾ ਕਰਨਾ ਪੈ ਰਿਹਾ ਫਾਰਮਿੰਗ ਦਾ। ਵਾਈ? ਬਿਕੋਜ਼ ਤੁਹਾਡੀ ਨੀਡ ਬਹੁਤ ਵੱਧ ਗਈ। ਅੱਗੇ ਕੀ ਹੁੰਦਾ ਸੀ, ਲੋਕੀ ਘਰਾਂ ਦੇ ਵਿੱਚ 4 ਜਾਨਵਰ ਰੱਖ ਲੈਂਦੇ ਸੀ, ਉਹਨਾਂ ਦੀ ਨੀਡ ਪੂਰੀ ਕਰ ਦਿੰਦਾ ਸੀ, ਰਾਈਟ? ਐਕਸਟ੍ਰੀਮ ਐਨੀਮਲ ਫਾਰਮਿੰਗ ਕਰਨੀ ਪੈ ਰਹੀ ਹੈ। ਕਿੰਨੀ ਉਹ ਤੁਸੀਂ ਜਿਹੜੀ ਲੈਂਡ ਹੈ, ਜਿਹੜੀ ਤੁਸੀਂ ਜੰਗਲਸ ਕਰ ਰਹੇ ਹੈ ਜਸਟ ਟੂ ਪ੍ਰੋਵਾਈਡ ਜਿਹੜਾ ਆ ਫੀਲਡ ਹੈ, ਜਾਂ ਤੁਸੀਂ ਜਿਸ ਤਰ੍ਹਾਂ ਮੈਂ ਐਗਰੀ ਕਰਦਾ ਕਿ ਚੀਜ਼ਾਂ ਫਿਕਸ ਹੋ ਸਕਦੀ ਉਸ ਪਾਸੇ ਵੱਲ ਨੂੰ ਵੀ, ਕਿ ਜੇ ਤੁਸੀਂ ਹੁਣ ਜਿੱਦਾਂ ਅੱਜ ਕੱਲ੍ਹ ਮਾਡਰਨ ਫਾਰਮਿੰਗ ਟੈਕਨੀਕਸ ਆ ਰਾਈਟ, ਪਰ ਮਾਡਰਨ ਫਾਰਮਿੰਗ ਟੈਕਨੀਕ ਵਿੱਚ ਤੁਸੀਂ ਪਲਾਂਟਸ ਨੂੰ ਤਾਂ ਸਟੈਕ ਕਰ ਦੋਗੇ, ਤੇ ਤੁਸੀਂ ਐਨੀਮਲਸ ਨੂੰ ਸਟੈਕ ਕਰਨ ਲੱਗ ਪੈਂਦੇ ਉਸ ਟਾਈਮ ਦੇ ਨਾਲ, ਦੈਨ ਇਟ ਬਿਕਮਸ ਵੈਰੀ ਕਰੂਅਲ। ਨਹੀਂ, ਉਹਦੇ 'ਚ ਇਹ ਲੱਗਦਾ ਵੀ ਜਿਹੜਾ ਪਿਛਲੇ ਕਹਿ ਲਓ ਵੀ ਆਪਾਂ ਕੈਪੀਟਲਿਜ਼ਮ ਦਾ ਦੌਰ ਚੱਲਿਆ, ਮਟੀਰੀਅਲਿਜ਼ਮ ਦਾ ਦੌਰ ਚੱਲਿਆ, ਉਹਦੇ 'ਚ ਕੀ ਹੈ ਕਿ ਹਰ ਚੀਜ਼ ਵੱਡੀ। ਯੈਸ, ਜੇ ਹਰ ਬੰਦੇ ਇਹ ਸੋਚਣ ਲੱਗ ਜੇ ਵੀ ਹਰ ਚੀਜ਼ ਵੱਡੀ, ਤਾਂ ਵੱਡੀ ਦਾ ਤਾਂ ਕੋਈ ਅੰਤ ਨਹੀਂ ਹੈਗੀ। ਤਾਂ ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਆਪਣਾ ਲਾਈਫ ਸਟਾਈਲ ਹੈ ਉਹਨੂੰ ਵੀ ਰਿਵਿਊ ਕਰਨ ਦੀ ਜ਼ਰੂਰਤ ਹੈ। ਨੇਚਰ ਹੈ ਜਿਵੇਂ, ਨੇਚਰ ਤੋਂ ਓਨਾ ਹੀ ਲਓ ਜਿੰਨਾ ਤੁਹਾਨੂੰ ਲੈਤੇਗੀ ਨਾ ਨਹੀਂ ਸਕਦਾ। ਜੇ ਤੁਸੀਂ ਨੇਚਰ ਨਾਲ ਐਕਸਪਲੋਇਟ ਕਰੋਗੇ ਨੇਚਰ, ਤਾਂ ਫਿਰ ਉਹ ਨੇਚਰ ਨੇ ਵੀ ਆਪਦਾ ਰੰਗ ਦਿਖਾਉਣਾ। 100%। ਤੁਸੀਂ ਦੇਖੋ ਅਦੇ ਅਸੀਂ ਉਸ ਲੈਵਲ ਤੱਕ ਪਹੁੰਚੇ ਨਹੀਂ ਹੈ। ਇਹ ਤੁਸੀਂ ਕਹਿੰਦੇ ਹੋ ਨਾ ਸਸਟੇਨ ਹੋ ਸਕਦਾ, ਮੈਂ ਐਗਰੀ ਕਰਦਾ ਸਸਟੇਨ ਹੋ ਸਕਦਾ, ਪਰ ਜੇ ਅਸੀਂ 50 years ਡਾਊਨ ਦਾ ਰੋਡ ਜੇ ਅਸੀਂ ਉਸ ਲੈਵਲ ਤੱਕ ਪਹੁੰਚਦੇ ਹਾਂ ਜਿੱਥੇ ਸਾਡਾ ਜਿਹੜਾ ਨੈਟ ਜ਼ੀਰੋ ਤੇ ਅਸੀਂ ਕਾਰਬਨ ਦਾ ਫੁੱਟਪ੍ਰਿੰਟ ਬਣ, ਮੋਰ ਐਂਡ ਮੋਰ ਅਸੀਂ ਜਿਹੜੀ ਐਨਰਜੀ ਨੀਡ ਹੈ ਸਭ ਤੋਂ ਪਹਿਲਾਂ ਉਹ ਫੋਸਲ ਫਿਊਲ ਤੋਂ ਜਦ ਤੱਕ ਖਤਮ ਨਹੀਂ ਹੁੰਦੀ, ਤਦ ਤੱਕ ਜਿੱਦਾਂ ਪਾਪੂਲੇਸ਼ਨ ਵੱਧ ਰਹੀ ਹੈ 100% ਦਾ ਪਲੈਨਟ ਇਜ਼ ਗੈਟਿੰਗ ਡੈਮੇਜਡ। ਦੂਸਰਾ ਤੁਹਾਡੀ ਜਿਹੜੀ ਐਨੀਮਲ ਕੰਜ਼ੰਪਸ਼ਨ ਘਟੇ, ਕਿਉਂਕਿ ਐਨੀਮਲਸ ਨੂੰ ਤੁਸੀਂ ਉੱਦਾਂ ਨਹੀਂ ਰੱਖ ਸਕਦੇ, ਦੇ ਆਰ ਸੈਂਟੀਐਂਟ ਬੀਇੰਗ, ਲਿਵਿੰਗ ਬੀਇੰਗਸ ਨੇ। ਤੁਸੀਂ ਜੇ ਹੁਣ 10 ਬਿਲੀਅਨ ਦੇ ਰੋਜ਼ ਮੀਟ ਖਾਣਾ ਤਾਂ ਉਹਦੇ ਵਾਸਤੇ ਤੁਸੀਂ ਇੰਨਾ ਜ਼ਿਆਦਾ ਔਰ ਉਹਦੀ ਬਹੁਤ ਵੱਡੀ ਜਿਹੜੀ ਹੈ ਜਿਹੜੀ ਇਨਵਾਇਰਮੈਂਟਲ ਜਿਹੜਾ ਇੰਪੈਕਟ ਹੈ, ਜਿੰਨਾ ਸਾਰਾ ਆਟੋ ਇੰਡਸਟਰੀ ਦਾ ਇੰਪੈਕਟ ਹੈ ਉਨਾ ਵੱਡਾ ਮੀਟ ਇੰਡਸਟਰੀ ਦਾ ਇੰਪੈਕਟ ਹੈ। ਚਾਹੇ ਕਿਸੇ ਵੀ ਤਰ੍ਹਾਂ ਦਾ ਲਾਈਫ ਸਟਾਈਲ ਹੈ, ਬੇਸਿਕਲੀ ਲਾਈਫ ਸਟਾਈਲ ਨੂੰ ਰਿਵਿਊ ਕਰਨ ਦੀ ਜ਼ਰੂਰਤ ਹੈ, ਤੇ ਲਾਈਫ ਸਟਾਈਲ ਹੈ ਜਿਹੜਾ ਉਹ ਨੇਚਰ ਬੇਸਡ ਹੋਣਾ ਚਾਹੀਦਾ। ਨੇਚਰ ਐਡ ਤੱਕ ਟੈਕਨੋਲੋਜੀ ਵੀ ਚਾਹੀਦੀ। ਤੁਹਾਡੇ ਕੋਲ ਫਸਲ ਫਿਊਲ ਨੂੰ ਆਫਸੈਟ ਕਰਨ ਦੀ ਟੈਕਨੋਲੋਜੀ ਨਹੀਂ ਹੈ, ਈਵਨ ਇਫ ਯੂ ਟਰਾਈ ਟੂ ਅਡੈਪਟ ਇਟ ਜਮ ਸਟਫ। ਜਿਹੜਾ ਪਿੱਛੇ ਜੇ ਐਲਾਨ ਹੋਇਆ ਸ਼ਾਇਦ ਕੱਲ ਦੀ ਜਾਂ ਪਰਸੋਂ ਦੀ ਨਿਊਜ਼ ਹੀ ਹੈਗੀ ਹੈ, 1 ਮਿਲੀਅਨ ਦੇ ਘਰ ਤੱਕ ਫਸਟ ਟਾਈਮ ਹੋਮ ਬਾਇਰ GST ਹੈ ਜਿਹੜਾ ਉਹ ਵੀਵ ਕਰਤਾ। ਆਪਾਂ ਜਿਸ ਤਰ੍ਹਾਂ ਹੁਣ ਪਹਿਲੇ 2 ਕੁਐਸਚਨਸ ਦਾ ਆਨਸਰ ਦਿੱਤਾ ਸੀ ਕਿ ਦੈਟ ਇਜ਼ ਅ ਮੋਰ ਵਾਈਜ਼ ਕਿ ਤੁਹਾਨੂੰ ਜਿਹੜੀ ਸੈਗਮੈਂਟ ਦੀ ਜਿਹੜੇ ਇਸ਼ੂ ਕੰਸਰਨ ਹੈ ਉਹਦੇ ਮੁਤਾਬਕ ਪਾਲਿਸੀ ਲਿਆ। ਸੋ ਜਿਹੜਾ ਸਾਡਾ ਕੰਸਰਨ ਮਾਰਕੀਟ ਦੇ ਉੱਤੇ ਜਾਂਦਾ, ਹਮੇਸ਼ਾ ਕੰਸਰਨ ਫਸਟ ਟਾਈਮ ਬਾਇਰ ਦਾ ਆਤਾ, ਨਹੀਂ ਬਾਇਰ ਲਈ, ਪਰ ਨਵੇਂ ਘਰਾਂ ਤੇ ਨਾ, ਕਿਉਂਕਿ ਰੀਸੇਲ ਤੇ ਤਾਂ GST ਲੱਗਦਾ ਹੀ ਨਹੀਂ। ਇਹਦਾ ਮਤਲਬ ਜਿਹੜਾ ਨਵਾਂ ਘਰ ਹੈ ਤੁਸੀਂ ਬਿਲਡਰ ਤੋਂ ਬੁੱਕ ਕਰਦੇ ਹੋ ਤਾਂ ਜਿਹੜਾ ਉਹਦੇ ਤੇ GST ਹੈ ਜਿਹੜਾ ਕਿ 13% ਹੈ, ਚਲੋ ਉਹਦੇ 'ਚ 24,000 ਦੀ ਰਿਬੇਟ ਵੀ ਹੈਗੀ ਹੈ ਜਿਹੜਾ ਖੁਦ ਰਹਿਣ ਵਾਸਤੇ ਲੈਣਾ ਹੈ। ਜੇ ਆਪਾਂ ਮਿਲੀਅਨ ਦਾ ਇੱਕ ਬਾਲ ਪਾਕ ਫਿਗਰ ਪਕੜ ਲਈਏ ਤਾਂ ਉਹਦੇ 'ਚ ਜੇ 24,000 ਰਿਬੇਟ ਮਾਈਨਸ ਕਰਕੇ ਜੇ ਦੇਖੀਏ 31 ਚੋਂ 24 ਤਾਂ roughly $1,00,000 ਦਾ ਫਰਕ ਹੈ ਜਿਹੜਾ ਉਹ ਤਕਰੀਬਨ ਪੈ ਜਾਣਾ ਤੁਹਾਨੂੰ। ਡੈਫੀਨਿਟਲੀ ਬਹੁਤ ਰੈਵੋਲੂਸ਼ਨਰੀ ਸਟੈਪ ਹੈ, ਇਟਸ ਅ ਵੈਰੀ ਗੁੱਡ ਥਿੰਗ। ਉਹਦੇ ਨਾਲ ਜਿਹੜਾ ਹੈ ਕਿ ਤੁਸੀਂ ਜੇ 50 to 100,000 ਦਾ ਜਿਹੜਾ ਤੁਹਾਨੂੰ ਬੈਨੀਫਿਟ ਹੈ, ਉਹਦੇ ਨਾਲ ਫਸਟ ਟਾਈਮ ਬਾਇਰਸ ਦੇ ਲਈ ਅਫੋਰਡ ਕਰਨਾ ਔਰ ਨਵੇਂ ਹਾਊਸਿਸ ਨੂੰ ਬੂਸਟ ਮਿਲੇਗਾ, ਕਿਉਂਕਿ ਜਿਹੜੀ ਜੌਬ ਕ੍ਰੀਏਸ਼ਨ ਆਣੀ ਹੈ, ਜੌਬ ਕ੍ਰੀਏਸ਼ਨ ਜ਼ਿਆਦਾ ਨਵੀਂ ਕੰਸਟਰਕਸ਼ਨ ਆਤੀ, ਸਹੀ ਰਾਈਟ। ਸੋ ਉਹਦੇ ਵਿੱਚ ਸਾਰੀ ਟ੍ਰੇਡਸ ਆਣੀ, ਬਿਲਡਰਸ ਆਣੇ, ਮਾਰਗੇਜ ਆਣੀ, ਔਰ ਕੈਨੇਡੀਅਨ ਮਾਰਕੀਟ ਕਾਫੀ ਹੱਦ ਤੱਕ ਇਹਦੇ ਵਿੱਚ ਇਹਦੇ ਤੇ ਡਿਪੈਂਡੈਂਟ ਹੈ ਵੀ ਰੀਅਲ ਸਟੇਟ ਉੱਤੇ। ਸੋ ਉਹਦੇ ਨਾਲ ਇਸ ਸਟੈਪ ਦੇ ਨਾਲ ਐਕਚੁਅਲੀ ਨਾਟ ਓਨਲੀ ਦ ਫਸਟ ਟਾਈਮ ਬਾਇਰਸ ਦੀ ਹੈਲਪ ਹੋਏਗੀ, ਇਹਦੇ ਨਾਲ ਜਿਹੜੀ ਇਕਨੋਮਿਕ ਗਰੋਥ ਦਾ ਇੰਜਨ ਹੈ ਦੁਬਾਰਾ ਫਿਰ ਚੱਲਣਾ ਸ਼ੁਰੂ ਹੋਏਗਾ, ਐਂਡ ਵਿਚ ਵੁੱਡ ਬੀ ਅ ਗੁੱਡ ਥਿੰਗ, ਐਂਡ ਆਈ ਥਿੰਕ ਇਟਸ ਅ ਗ੍ਰੇਟ ਥਿੰਗ, ਵੀਲ ਸੀ ਇਹਦੇ ਇੰਪੈਕਟ ਕੀ ਆ। ਹਾਂਜੀ, ਇੱਕ ਮੈਂ ਕੱਲ ਨਿਊਜ਼ ਪੜ੍ਹ ਰਿਹਾ ਸੀ, ਉਹਦੇ 'ਚ ਕਹਿੰਦੇ ਵੀ ਜਿਹੜਾ ਪਿੱਛੇ ਜੋ ਵੀ ਆਪਣਾ ਚਲੋ ਰੇਟ ਆਫ ਇੰਟਰਸਟ ਬੜੇ ਹਾਈ ਰਹੇ, ਅੱਜ ਦੀ ਡੇਟ 'ਚ ਤਾਂ ਲੋਕਾਂ ਨੂੰ ਇਹ ਲੱਗ ਰਿਹਾ ਵੀ ਇਨਵੈਂਟਰੀ ਬਹੁਤ ਹੈ, ਪਰ ਉਹਦੇ 'ਚ ਕੀ ਹੈ ਹਜੇ ਜਿਹੜਾ ਬਾਇਰ ਹੈ ਉਹ
ਪ੍ਰੀਕਾਸ਼ਨਰੀ ਸਾਈਡ ਲਾਈਨ ਬੈਠਾ ਹੈ। ਪਰ ਜਦੋਂ ਬਾਹਰ ਆ ਗਿਆ ਮਾਰਕੀਟ 'ਚ, ਜਿਹੜੇ ਬਿਲਡਰਸ ਹੈ ਉਹਨਾਂ ਨੇ ਵੀ ਸਲੋ ਡਾਊਨ ਕਰਤਾ ਹੈ, ਨਵੇਂ ਪ੍ਰੋਜੈਕਟਸ ਨਹੀਂ ਆ ਰਹੇ, ਤੇ ਜਿਹੜੀ ਇਨਵੈਂਟਰੀ ਜਿਸ ਸਪੇਸ ਤੇ ਆਉਣੀ ਚਾਹੀਦੀ ਹੈ ਉਸ ਸਪੇਸ ਤੇ ਇਨਵੈਂਟਰੀ ਨਹੀਂ ਬਣ ਰਹੀ। ਕੱਲ੍ਹ ਨੂੰ ਮਾਰਕੀਟ ਪਿਕ ਹੋ ਗਈ, ਇੱਕੋ ਦਮ ਤਾਂ ਇਨਵੈਂਟਰੀ ਨਹੀਂ ਆਉਣੀ ਮਾਰਕੀਟ 'ਚ, ਤਾਂ ਜਿਹੜਾ ਬੈਕਲੌਗ ਹੈ ਉਹ ਤਾਂ ਇਕੱਠਾ ਹੋ ਰਿਹਾ ਤੁਹਾਡਾ, ਤੇ ਇਹਦਾ ਤਾਂ ਫਿਰ ਆਉਣ ਵਾਲੇ ਟਾਈਮ 'ਚ ਜਿਹੜਾ ਇੰਪੈਕਟ ਹੈਗਾ ਰੀਅਲ ਸਟੇਟ ਮਾਰਕੀਟ ਤੇ ਹੋਰ ਮਾੜਾ ਦੇਖਣ ਨੂੰ ਮਿਲੂਗਾ ਜਦੋਂ ਮਾਰਕੀਟ ਪਿਕ ਹੋਈ। ਸਪਲਾਈ ਤੇ ਡਿਮਾਂਡ ਆ ਗਈ ਨਹੀਂ, ਇਹਦੇ ਵਿੱਚ ਇੱਕ ਬਰੀਕੀ ਦੇਖਣ ਵਾਲੀ ਹੈ ਕਿ ਜਦੋਂ ਨਾਰਮਲ ਟਾਈਮ ਦੇ ਵਿੱਚ ਜਦੋਂ ਇੱਕ ਨਾਰਮਲ ਪੇਸ ਦੇ ਉੱਤੇ ਮੈਕਸਿਮਮ ਫੋਰਸ ਚੱਲ ਰਹੀ ਹੁੰਦੀ ਜਦ ਤੱਕ ਕੋਈ ਅਬਸਟਰਕਸ਼ਨ ਨਹੀਂ ਆ। ਹੁਣ ਜਿਹੜੀ ਅਬਸਟਰਕਸ਼ਨ ਆਈ ਸੀ, ਜਿਹੜਾ ਇੰਟਰਸਟ ਰੇਟ ਹਾਈਕਸ ਦੇ ਨਾਲ ਇੱਕ ਆਰਟੀਫਿਸ਼ੀਅਲ ਅਬਸਟਰਕਸ਼ਨ ਕ੍ਰੀਏਟ ਕੀਤੀ ਸੀ। ਸੋ ਉਹਦੇ ਵਿੱਚ ਕੀ ਤੇ ਨਾਰਮਲ ਵਿੱਚ ਤੇ ਇਹਦੇ ਵਿੱਚ ਕੀ ਡਿਫਰੈਂਸ ਹੈ ਕਿ ਜਿਹੜੇ ਬਿਲਡਰਸ ਨੇ ਆਲਰੇਡੀ ਪ੍ਰੋਜੈਕਟਸ ਅਪਰੂਵ ਕੀਤੇ ਹੋਏ ਉਹਨਾਂ ਨੇ ਹੋਲਡ ਕਰ, ਠੀਕ ਹੈ, ਪਰ ਉਹ ਸਾਰੇ ਅਪਰੂਵਲ ਪਏ ਰੇ। ਉਹ ਇਟਸ ਨਾਟ ਐਨ ਨਾਰਮਲ ਲਾਈਨ, ਨਾਟ ਜਿਵੇਂ ਤੁਸੀਂ 10 ਸਾਲ ਤੋਂ ਕੋਈ ਅਬਸਟਰਕਸ਼ਨ ਨਹੀਂ, ਤੁਸੀਂ ਮੈਕਸਿਮਮ ਕੈਪੈਸਿਟੀ ਜਾ ਰਹੇ, ਉਹ ਡਿਫਰੈਂਟ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਜਿਹੜੇ 2-3 ਸਾਲ ਤੋਂ ਕਾਫੀ ਪ੍ਰੋਜੈਕਟ ਜਿਹੜੇ ਸ਼ੈਲਫ ਕਰ ਦਿੱਤੇ ਸੀ ਕਿਉਂਕਿ ਉਹਨਾਂ 'ਚ ਪ੍ਰੋਫਿਟ ਖਤਮ ਹੋ ਗਿਆ ਸੀ। ਸੋ ਜੇ ਸਪਲਾਈ ਐਂਡ ਡਿਮਾਂਡ ਵੱਧਦੀ ਹੈ ਤੇ ਜਿਹੜੇ ਬਿਲਡਰਸ ਸਾਈਡ ਲਾਈਨ ਤੇ ਬੈਠੇ ਸੀ ਉਹਨਾਂ ਨੇ ਕੋਲ ਤਾਂ ਨਹੀਂ ਪ੍ਰੋਜੈਕਟਸ ਦੇਵਰ ਬੋਈ ਸੀ ਤਾਂ ਮਾਈਂਡ ਖੋਲ ਤਾਂ ਦੇਣੇ ਆ, ਪਰ ਫਰਜ਼ ਕਰੋ ਕੋਈ ਚੀਜ਼ ਜਸਟ ਰਫਲੀ ਇੱਕ ਨੰਬਰ ਲੈਣਾ, ਮੰਨ ਕੇ ਚੱਲੋ ਵੀ 250,000 ਘਰ ਹੈ ਜਿਹੜੇ ਉਹ ਹਰ ਸਾਲ ਬਣਦੇ ਆ ਤੇ ਉਹ ਕੰਟੀਨਿਊ ਬਣਦੇ ਰਹਿਣੇ ਸੀ ਜਿਹੜੀ ਸਪਲਾਈ ਸਾਈਜ਼। ਹੁਣ ਕੀ ਹੋ ਗਿਆ, ਟੈਂਪਰੇਰੀ ਡਿਮਾਂਡ ਹੈ ਜਿਹੜੀ ਉਹ ਹੈਂਪਰ ਹੋ ਗਈ, ਆਪਾਂ ਨੂੰ ਪਤਾ ਹਾਈ ਰੇਟ ਆਫ ਇੰਟਰਸਟ ਕਰਕੇ, ਠੀਕ ਹੈ। ਚਲੋ ਐਟ ਪ੍ਰੈਜ਼ੈਂਟ ਜੇ ਆਪਾਂ ਕਹੀਏ ਟ੍ਰੇਡ ਵਾਰ ਹੈ, ਜਿਹੜੀ ਸਪਲਾਈ ਹੈ ਜਿਹੜੀ ਉਹ ਤੁਹਾਡੀ ਟੈਂਪਰੇਰੀ, ਹਾਂਜੀ, ਉਹ ਥੋੜੀ ਸਕਵੀਜ਼ ਹੋ ਕੇ, ਠੀਕ ਹੈ। ਹੁਣ ਜਦੋਂ ਡਿਮਾਂਡ ਹੈ, ਡਿਮਾਂਡ ਤਾਂ ਰਾਤੋਂ ਰਾਤ ਹੀ ਵੱਧ ਜੂਗੀ, ਸਾਡੇ ਕੋਲ ਰੇਟ ਆਫ ਇੰਟਰਸਟ ਨੀਚੇ ਆ ਗਈ, ਡਿਮਾਂਡ ਤਾਂ ਅੰਦਰ ਰਾਤ ਵੱਧ ਗਈ ਨਹੀਂ। ਚਲੋ ਵੈਸੇ ਗੱਲ ਕਰਦੇ ਨਾ, ਰੇਟ ਆਫ ਇੰਟਰਸਟ ਨੀਚੇ ਆ ਗਏ, ਕੱਲ ਨੂੰ ਹੋਰ 50 ਸੈਂਟਸ ਹੋ ਗਿਆ, ਡਾਲਰ ਘਟਾਤਾ, ਬੈਂਕ ਆਫ ਕੈਨੇਡਾ ਕਿੰਨੇ ਵੀ ਘਟਾ ਸਕਦਾ ਲੈਣਾ ਵੀ। ਲੈਣ ਵਾਲਾ ਬੰਦਾ ਤਾਂ ਕੱਲ ਹੀ ਆ ਜੂਗਾ, ਦਿਓ ਜੀ ਮੈਨੂੰ, ਪਰ ਜਿਹੜਾ ਬਣਾਉਣਾ ਹੈ ਉਹਦਾ ਤਾਂ ਇੱਕ ਟਾਈਮ ਲਾਈਨ ਹੈ, ਸਾਲ 2 ਸਾਲ। ਕੋਈ ਹਾਈ ਰਾਈਜ਼ ਬਿਲਡਿੰਗ ਬਣਨੀ ਹੈ 3-4 ਸਾਲ 'ਚ ਬਣਦੀ ਹੈ ਤੇ ਉਹਨੂੰ ਤਾਂ ਟਾਈਮ ਲੱਗਣਾ ਹੈ ਨਾ। ਤਾਂ ਇਸ ਕਰਕੇ ਜਿਹੜਾ ਇਹ ਨੁਕਸਾਨ ਹੈ ਜਿਹੜਾ ਅੱਜ ਆਪਾਂ ਨੂੰ ਦਿਖ ਨਹੀਂ ਰਿਹਾ, ਕਿਉਂਕਿ ਅੱਜ ਇਨਵੈਂਟਰੀ ਪਾਈਲ ਅਪ ਹੋ ਗਈ, ਇਨਵੈਂਟਰੀ ਉਹ ਨਿਕਲ ਗਈ, ਉਸ ਤੋਂ ਬਾਅਦ ਇਨਵੈਂਟਰੀ ਉਸ ਸਪੇਸ ਤੇ ਆਉਣੀ ਨਹੀਂ। ਥੋੜਾ ਕਿਆ ਰਹੇਗਾ ਉਹ ਡੈਫੀਨੇਟਲੀ, ਕਿਉਂਕਿ ਜਦੋਂ ਕੋਈ ਇੱਕ ਚੀਜ਼ ਇੱਕ ਲਗਾਤਾਰ ਪੇਸ ਤੇ ਚੱਲ ਰਹੀ ਹੈ ਜਾਂ ਵਿੱਚ ਗੈਪ ਪੈ ਗਿਆ, ਕਿਉਂਕਿ ਤੁਹਾਡੇ ਕੋਲ ਓਨੇ ਹੀ ਆਪਣੇ ਟ੍ਰੇਡਸ ਦੇ ਪੀਪਲ ਨੇ, ਓਨੇ ਹੀ ਤੁਹਾਡੇ ਕੋਲ ਸਾਡੇ, ਸੋ ਡੈਫੀਨੇਟਲੀ ਗੈਪ ਵਿਲ ਬੀ ਦੇਅਰ। ਪਰ ਜਿਹੜਾ ਮੈਂ ਕਿਹਾ ਕਿ ਇੱਕਦਮ ਡਿਮਾਂਡ ਨਹੀਂ ਆਣੀ, ਉਹਦਾ ਰੀਜ਼ਨ ਇਹ ਹੈ ਕਿਉਂਕਿ ਜਿਹੜਾ ਐਕੁਇਟੀਜ਼ ਵਿੱਚ ਲਾਸ ਹੋਇਆ ਪਿਆ ਹੁਣ ਕਿਸੇ ਦਾ, ਸਪੈਸ਼ਲੀ ਕਿਸੇ ਨੇ ਪੀਕ ਮਾਰਕੀਟ 'ਚ ਲਿਆ, ਉਹ ਜਿਹੜਾ ਐਕੁਇਟੀਜ਼ ਦਾ ਜਿਹੜਾ ਗੈਪ ਪਿਆ ਉਹ ਉਹਨਾਂ ਦੇ ਕੋਲ ਜਿਹੜਾ ਕੈਸ਼ ਫਲੋ ਸੀਗਾ ਜਾਂ ਆਪਸ਼ਨ ਸੀਗੀ ਉਹਦੀ ਐਕੁਇਟੀ ਨੂੰ ਯੂਜ਼ ਕਰਨ ਦੀ, ਉਹ ਥੋੜੀ ਘੱਟ ਗਈ। ਮੇਰੇ ਹਿਸਾਬ ਨਾਲ ਇਸ ਵੇਲੇ ਫਸਟ ਐਂਡ ਹੋਮ ਬਾਰ ਬਹੁਤ ਇਕੱਠਾ ਹੋਇਆ ਹੈ, ਬਹੁਤ, ਸਿਰਫ ਉਹ ਵੇਟ ਕਰ ਰਿਹਾ ਤੇ ਜੇ ਉਹਨਾਂ ਆਪਾਂ ਲਾਈਏ ਪੈਸੇ ਤਾਂ ਉਹਨਾਂ ਕੋਲ ਇਕੱਠੇ ਹੋਈ ਹੈ ਨਾ। ਜਿਹੜੇ ਬੰਦੇ ਨੇ ਘਰ ਨਹੀਂ ਲਿਆ, ਉਹਦੀ ਜੌਬ ਸਹੀ ਚੱਲ ਰਹੀ ਹੈ ਜਿਹਦੀ, ਉਹਦੇ ਕੋਲ ਤਾਂ ਸੀਡਿੰਗ ਇਕੱਠੀ ਹੋ ਰਹੀ ਹੈ ਨਾ, ਰੈਂਟ ਵੀ ਘਟੇ, ਜੇ ਆਪਾਂ ਲੜੀਏ ਪਿਛਲੇ 5-6 ਮਹੀਨਿਆਂ 'ਚ ਰੈਂਟ ਵੀ ਘਟੇ, ਤਾਂ ਉਸ ਕਰਕੇ ਉਹਦੇ ਕੋਲ ਜਿਹੜਾ ਪੈਸਾ ਇਕੱਠਾ ਹੋਇਆ ਲੋਕ, ਕਿਉਂਕਿ ਮੇਰੀ ਵੀ ਲੋਕਾਂ ਨਾਲ ਗੱਲਬਾਤ ਹੁੰਦੀ, ਸਿਰਫ ਕੀ ਹੈ ਹਜੇ ਉਹਨੇ ਮੋਟੀਵੇਟਡ ਨੇ, ਉਹਨਾਂ ਨੂੰ ਇਹ ਲੱਗਦਾ ਯਾਰ ਵੀ ਕੋਈ ਗੱਲ ਨਹੀਂ, ਵੀ ਆਰ ਨਾਟ ਫੋਮੋ ਹੈ ਜਿਹੜਾ ਫਿਰ ਉਹ ਮਿਸਿੰਗ ਆਊਟ ਨਹੀਂ ਹੈਗਾ। ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਅੱਜ ਨਹੀਂ ਕੱਲ੍ਹ ਲੈ ਲਾਂਗੀ, ਕੋਈ ਅਰਜੈਂਸੀ ਨਹੀਂ ਹੈਗੀ। ਬਟ ਜਦੋਂ ਮਾਰਕੀਟ ਥੋੜੀ ਜਿਹੀ ਪਿਕ ਹੋਈ, ਨੈਚੁਰਲੀ ਵੀ ਰੇਟ ਆਫ ਇੰਟਰਸਟ ਹੀ ਹੈਗਾ, ਰੇਟ ਆਫ ਇੰਟਰਸਟ ਵੀ ਕਾਫੀ ਨੀਚੇ ਆ ਗਿਆ, 450 ਸੈਂਟਸ ਟੂ $1 ਨੀਚੇ ਆ ਜਾਏਗਾ, ਮਾਰਕੀਟ ਪਿਕ ਹੋ ਜਾਣੀ ਹੈ ਕਿ ਨਹੀਂ। ਤੇ ਦੂਸਰਾ ਕੀ ਹੈ, ਜਿਹੜੇ ਬੰਦੇ ਨੇ ਅਪਗ੍ਰੇਡਸ ਕਰਨੇ ਆ, ਅੱਜ ਉਹਨਾਂ ਨੂੰ ਇਹ ਲੱਗਦਾ ਯਾਰ ਵੀ ਮੇਰੇ ਕੋਲ ਚਲੋ ਐਨਫ ਐਕੁਇਟੀ ਨਹੀਂ ਹੈਗੀ, ਮੇਰੀ ਐਕੁਇਟੀ ਵਾਈਪਡ ਆਊਟ ਹੋ ਗਈ, ਜਾਂ ਮੇਰੇ ਕੋਲ ਐਨਫ ਨਹੀਂ ਹੈਗੀ। ਕੱਲ੍ਹ ਵੀ ਜਦੋਂ ਮਾਰਕੀਟ ਥੋੜੀ ਜਿਹੀ ਪਿਕ ਹੋਈ, ਉਹਨਾਂ ਦੀ ਐਕੁਇਟੀ ਹੈ ਜਿਹੜੀ ਉਹ ਚਲੋ ਕੁਛ ਨਾ ਕੁਛ ਵਾਪਸ ਹੋ ਜੂ ਕਿਸੇ ਦਿਨ। ਅੱਜ ਮੰਨ ਕੇ ਜਿਹੜੇ 15% ਹੀ ਰਹਿ ਗਿਆ, ਪਰ ਉਹਨੇ ਅਗਲਾ ਘਰ ਲੈਣਾ 20%, ਜਦੋਂ 5-10% ਉਹਦੀ ਐਕੁਇਟੀ ਵੱਧ ਗਈ, ਉਹ ਵੀ ਫਿਰ ਮਾਰਕੀਟ 'ਚ ਮਤਲਬ ਸਵਿਚ ਕਰਨ ਵਾਲੇ ਬੋਰਡ 'ਚ ਆ ਜਾਊਗਾ। ਤਾਂ ਜਦੋਂ ਚੀਜ਼ਾਂ ਆਪਾਂ ਦੇਖਿਆ ਹੀ ਹੈ, ਮਾਰਕੀਟ ਜਦੋਂ ਬਾਊਂਸ ਬੈਕ ਹੁੰਦੀ ਹੈ, ਉਹ ਜਿਵੇਂ ਬਾਲ ਆਪਾਂ ਨੀਚੇ ਮਾਰੀ, ਉੱਪਰ ਉੱਠਦੇ ਟਾਈਮ ਨਹੀਂ ਲੱਗਦਾ, ਮਤਲਬ ਪਲ ਭਰ 'ਚ ਹੀ ਉੱਠ ਜਾਂਦੀ ਹੈ। ਤਾਂ ਹੁਣ 3 ਸਾਲ ਤੋਂ ਮਾਰਕੀਟ ਆਲਮੋਸਟ ਹੈ ਜਿਹੜੀ ਉਹ ਇਹਨਾਂ ਹਾਲਾਤਾਂ 'ਚ ਘੁੰਮ ਰਹੀ ਹੈ। ਤੇ ਕੋਈ ਵੀ ਮਾਰਕੀਟ ਹੈ, ਸੈਂਟੀਮੈਂਟ ਹੁੰਦੇ ਹੈ, ਜਦੋਂ ਕੋਈ ਚੀਜ਼ ਡਾਊਨ ਹੁੰਦੀ ਹੈ ਉਦੋਂ ਬੰਦੇ ਨੂੰ ਲੱਗਦਾ ਵੀ ਇਹ ਉੱਠਣੀ ਨਹੀਂ, ਜਦੋਂ ਕੋਈ ਉੱਪਰ ਚੜ ਰਹੀ ਹੁੰਦੀ ਉਦੋਂ ਬੰਦੇ ਨੂੰ ਲੱਗਦਾ ਵੀ ਇਹਨੇ ਥੱਲੇ ਨਹੀਂ ਆਉਣਾ, ਜਦ ਕਿ ਇਹ ਤਾਂ ਨੇਚਰ ਹੈ। ਆਈ ਥਿੰਕ ਜਿਹੜਾ ਫਸਟ ਟਾਈਮ ਬਾਏ ਹੈ ਜਾਂ ਕੋਈ ਵੀ ਬਾਏ ਇਸ ਵੇਲੇ ਜਿਹੜੇ ਮਾਰਕੀਟਸ ਹੈਗੇ ਨੇ, ਉਹਨਾਂ ਵਾਸਤੇ ਇਟ ਇਜ਼ ਅ ਗੁੱਡ ਅਪਰਚੁਨਿਟੀ, ਕਿਉਂਕਿ ਇਸ ਵੇਲੇ ਬਹੁਤ ਸੈਟਲਡ ਹੈ ਕੰਮ, ਇਸ ਵੇਲੇ ਉਹ ਹਰ ਚੀਜ਼ ਨੂੰ ਥੋਰਲੀ ਇਨਵੈਸਟੀਗੇਟ ਕਰਕੇ ਕਰ ਸਕਦੇ ਆ।
that they can enter into the market. Especially ਜੇ ਹੁਣ GST ਦੇ ਅੰਦਰ the pre-construction becomes a very attractive option. ਦੂਸਰਾ 2 ਸਾਲ ਨੂੰ closing start. ਇੱਕ ਗੱਲ ਚੱਲ ਰਹੀ ਹੈ ਫਸਟ ਟਾਈਮ ਫੋਰਨ ਬਾਇਰ ਹੈ ਜਿਹੜਾ, ਜਿਵੇਂ ਹੁਣ ਫਸਟ ਟਾਈਮ ਹੋਮ ਬਾਇਰ ਵਾਸਤੇ ਇਹਨਾਂ ਨੇ GST ਮਾਫ ਕੀਤਾ, ਜੇ ਫੋਰਨ ਬਾਇਰ ਬੈਨ ਹੈ ਜਿਹੜਾ ਉਹ ਹੀ ਖੋਲ ਦਿੰਦੇ ਆ, ਉਹ ਵੀ ਮਾਰਕੀਟ ਨੂੰ ਬੂਸਟ ਕਰੇਗਾ। ਉਹ ਤਾਂ ਬਹੁਤ ਜ਼ਰੂਰੀ ਹੈ ਐਕਚੁਅਲੀ। ਉਹੀ ਆਪਾਂ ਵੀ ਵਰ ਗੋਇੰਗ ਟੂ ਕਮ ਟੂ ਦੈਟ ਕਿ ਜਿਹੜਾ ਉਹ ਕਰਨ ਦੇ ਨਾਲ ਫਸਟ ਟਾਈਮ ਬਾਇਰ ਦਾ ਫਿਰ ਬੈਂਚ ਕ੍ਰੀਏਟ ਹੋਏਗਾ। ਆਪਾਂ ਤੋਂ ਪਹਿਲਾਂ ਫਸਟ ਟਾਈਮ ਬਾਇਰ ਦਾ ਹੈਂਡਲ ਕੀਤਾ, ਠੀਕ ਹੈ ਰਾਈਟ, ਕਿਉਂਕਿ ਜਦੋਂ ਤੁਸੀਂ ਫੋਰਨ ਬਾਇਰ ਦਾ ਖੋਲੋਗੇ ਤੇ ਜੇ ਮਾਰਕੀਟ ਫਿਰ ਉਹ ਚੀਜ਼ ਦੇ ਨਾਲ ਗੇਨ ਆਉਂਦਾ ਹੈ, ਹਾਂਜੀ, ਤਾਂ ਉਹਦੇ ਨਾਲ ਜਿਹੜਾ ਇਹ ਕੁਐਸਚਨ ਫਿਰ ਰਾਈਜ਼ ਹੋਣਾ ਕਿ ਫਸਟ ਟਾਈਮ ਬਾਇਰ ਦੀ ਰੇਂਜ ਤੋਂ ਬਾਹਰ ਹੋ ਗਿਆ। ਸੋ ਇਹ ਨਾਲ ਦਾ ਸੋਲੂਸ਼ਨ ਸੈਪਰੇਟ ਹੋਣਾ ਚਾਹੀਦਾ। ਜੇ ਫੋਰਨ ਬਾਇਰ ਆਉਂਦਾ ਰੀਅਲ ਸਟੇਟ ਉੱਤੇ ਜਾਂਦੀ ਹੈ, ਇਟਸ ਨਥਿੰਗ ਰੋਂਗ ਵਿਦ ਇਟ। ਉਹਦੇ ਨਾਲ ਤੁਹਾਡੇ ਕੋਲ ਐਕੁਇਟੀ ਵੀ ਵੱਧਦੀ ਹੈ। ਜੇ ਤੁਸੀਂ ਦੇਖੋ ਪਿਛਲੇ 20 ਸਾਲਾਂ ਦੇ ਵਿੱਚ ਜਿਹੜੀ ਐਕੁਇਟੀ ਹੈ ਕਿਸੇ ਦੇ ਕੋਲ ਵੀ, ਉਹਦੇ ਵਿੱਚ ਮੈਜੋਰਿਟੀ ਸ਼ੇਅਰ ਰੀਅਲ ਸਟੇਟ ਗੇਨ ਹੈ, ਉਹਨਾਂ ਇਹ ਸੇਵਿੰਗ ਨਹੀਂ ਹੈ। ਕੈਨੇਡਾ 'ਚ ਕੋਈ ਵੀ ਬੰਦਾ, ਹੁਣ ਆਪਾਂ ਗੱਲ ਹੀ ਕਰਕੇ ਹਟਿਆ ਸੀ ਸਕਰਾ, ਤੁਸੀਂ ਵੀ 20,000 ਵੀ ਜੇ ਕਹੀਏ ਵੀ ਕਿਸੇ ਬੰਦੇ ਨੇ ਸਾਲ ਦਾ ਜੋੜਨਾ ਹੈ, ਹਾਂਜੀ, ਠੀਕ ਹੈ, ਤੇ ਲੱਖ ਜੋੜਨ ਵਾਸਤੇ 5 ਸਾਲ ਚਾਹੀਦੇ ਵੱਡੇ ਨੂੰ। ਇਹ ਰੀਅਲ ਸਟੇਟ ਹੀ ਸੀ ਜਿਹਦੇ ਨਾਲ ਤੁਹਾਡੀਆਂ ਵੈਲਿਊਏਸ਼ਨ ਰਾਤੋਂ ਰਾਤ ਵੱਧ ਗਈਆਂ। ਐਵਰੇਜ ਸੈਲਰੀ ਹੈ ਜਿਹੜੀ ਮੈਂ ਗੱਲ ਕਰਦਾ ਮੈਂ ਕੈਨੇਡਾ ਦੀ, 1 ਲੱਖ ਤੋਂ ਲੈ ਕੇ 1,20,000 ਦੇ ਵਿੱਚ ਫੈਮਿਲੀ ਇਨਕਮ ਹੈ, ਹਾਂਜੀ, ਠੀਕ ਹੈ। ਤਾਂ ਉਹਦੇ 'ਚੋਂ ਬੰਦਾ ਜਿਹੜਾ ਹੁਣ ਕਿੰਨੇ ਕੁ ਪੈਸੇ ਜੋੜ ਦੂਗਾ? ਚਲੋ ਮੈਂ ਅਗੇਨ ਜਿਹੜਾ 20,000 ਵੀ ਆਪਾਂ ਹਾਇਰ ਸਾਈਡ ਲਾਇਆ, ਹਾਲਾਂਕਿ 20,000 ਵੀ ਜੁੜਦਾ ਨਹੀਂ, ਤਾਂ ਉਹ ਪੈਸਾ ਜੋੜ ਕੇ ਬੰਦਾ ਮਤਲਬ ਕਿੰਨਾ ਕੁ ਅੱਗੇ ਪਹੁੰਚ ਜੂ। ਉਹ ਸਿਰਫ ਇਹੀ ਸੀ ਜਿਹੜਾ ਕੈਨੇਡਾ 'ਚ ਇੱਥੇ ਲੈ ਦੇ ਕੇ ਬੰਦੇ ਕੋਲ ਘਰ ਹੀ ਆ, ਉਹ 1 ਹੋਵੇ 2 ਹੋਵੇ 3 ਹੋਵੇ, ਉਹ ਬੰਦਾ ਕੋਈ ਤੂੜੀ ਦਾ ਵਿਆਹ ਕਰਨਾ, ਬੰਦਾ ਕਹਿੰਦਾ ਇਹਦੇ 'ਚ 50,000 ਲੱਖ ਕੱਢ ਲਓ, ਚੱਲ ਹੌਲੀ ਹੌਲੀ ਕਿਸ਼ਤਾਂ ਭਰ ਦਿਆਂਗੇ। ਮੁੰਡੇ ਦੀ ਪੜ੍ਹਾਈ ਬਣਾਉਣੀ ਇਹਦੇ 'ਚ 50,000 ਕੱਢ ਲਓ, ਹੌਲੀ ਹੌਲੀ ਕਿਸ਼ਤਾਂ ਭਰ ਦਿਆਂਗੇ। ਕੋਈ ਫਾਈਨੈਂਸ਼ੀਅਲ ਸਟ੍ਰੇਨ ਆ ਗਿਆ, ਘਰ 'ਚੋਂ ਐਕੁਇਟੀ ਪਈ ਆ ਉਹ ਕਰ ਲਓ। ਹੁਣ ਉਹ ਐਕੁਇਟੀ ਵਾਈਪ ਬਣਾਓ। ਇਸੇ ਕਰਕੇ ਲੋਕਾਂ ਨੂੰ ਇਹ ਲੱਗੀ ਹੈ ਤਾਂ ਯਾਰ ਵੀ ਅਸੀਂ ਕਈ ਬੰਦਿਆਂ ਨੂੰ, ਮੇਰੇ ਇੱਕ ਫਰੈਂਡ ਨਾਲ ਗੱਲ ਹੋ ਰਹੀ ਸੀ, ਉਹ 20 ਸਾਲ ਤੋਂ ਕੈਨੇਡਾ 'ਚ ਹੈ, ਚੰਗੀਆਂ ਪ੍ਰਾਪਰਟੀਆਂ ਉਹਦੇ ਕੋਲੇ, ਇਹ ਨਹੀਂ ਗੱਲ, ਸੋਹਣੀਆਂ ਪ੍ਰਾਪਰਟੀਆਂ, 2.2 ਮਿਲੀਅਨ ਤੋਂ ਮੈਂ ਘਰ ਵੀ ਲੈ ਕੇ ਦਿੱਤਾ। ਉਹ ਹੁਣ ਥੋੜ੍ਹੇ ਦਿਨ ਪਹਿਲਾਂ ਗੱਲ ਹੋਈ, ਕਹਿੰਦਾ ਐਂ ਲੱਗਦਾ ਯਾਰ ਵੀ 20 ਸਾਲ ਹੀ ਕਾਬ ਹੋਵੇ, ਕਹਿੰਦਾ ਡਾਊਨ ਦਾ ਟ੍ਰੇਡ, ਕਹਿੰਦਾ ਕੁਝ ਦਿੰਦਾ ਹੀ ਨਹੀਂ, ਕਹਿੰਦਾ $90,000 ਕਹਿੰਦਾ ਮੈਂ ਵਿਆਜ ਹੀ ਦੇਤਾ ਪਿਛਲੇ ਸਾਲ, $700 ਕਹਿੰਦਾ ਸਿਰਫ ਮੇਰੇ ਪ੍ਰਿੰਸੀਪਲ 'ਚ ਗਿਆ। ਤਾਂ ਇਸ ਕਰਕੇ ਲੋਕ ਹੈ ਜਿਹੜਾ ਇੱਕ ਪੁਸ਼ ਸੀਗਾ, ਜਿਹੜਾ ਇੱਕ ਲੋਕਾਂ ਦਾ ਬਲੀਫ ਸੀ, ਕਿਉਂਕਿ ਐਕੁਇਟੀ ਸਾਰਾ ਕੁਛ ਹੈ, ਚਾਹੇ ਆਪਾਂ ਉਹ ਯੂਜ਼ ਨਹੀਂ ਕਰਨੀ, ਪਰ ਇੱਕ ਬੰਦੇ ਨੂੰ ਹੌਸਲਾ ਹੁੰਦਾ ਹੈ, ਕੌਨਫੀਡੈਂਸ ਹੁੰਦਾ ਹੈ, ਮੇਰੇ ਕੋਲ ਪੁਸ਼ ਕਿਹਾ ਹੈ। ਅੱਜ ਜਦੋਂ ਹੁਣ ਕੀ ਆਪਣਾ ਜਿਹੜਾ ਬੇਸ ਹੈ, ਬੇਸ ਨੈਚੁਰਲੀ ਆਪਾਂ ਇੰਡੀਆ ਤੋਂ ਬਿਲੋਂਗ ਕਰਦੇ ਹਾਂ, ਆਪਣਾ ਇੰਡੀਆ ਤੋਂ ਹੈ, ਤੇ ਸਾਊਥ ਏਸ਼ੀਅਨ ਚਲੋ ਜਿਹੜੇ ਵੀ ਹੈਗੇ ਹੈ ਉਹਨਾਂ ਦਾ ਬੇਸ ਉਸ ਤਰ੍ਹਾਂ ਦਾ, ਤੇ ਹਰ ਬੰਦੇ ਦਾ ਬੇਸ ਹੈ ਜਿਹੜਾ ਉਹਨੇ ਬੇਸ ਨਾਲ ਕੰਪੇਅਰ ਕਰਨਾ ਹੁੰਦਾ ਕਿ ਬੇਸ ਦੇ ਮੁਕਾਬਲੇ ਉਹ ਉੱਪਰ ਗਿਆ ਕਿ ਥੱਲੇ ਗਿਆ। ਹੁਣ ਜੇ ਆਪਾਂ ਲਾਈਏ ਕੈਨੇਡਾ 'ਚ ਰਹਿੰਦੇ ਹੋਏ, ਕਿਉਂਕਿ ਮੈਂ ਤਾਂ ਇੰਡੀਆ 'ਚ ਵੀ ਦੱਸਿਆ ਤੁਹਾਨੂੰ 10 ਸਾਲ ਰੀਅਲ ਸਟੇਟ ਹੀ ਕੀਤਾ, ਹੁਣ ਮੈਂ ਜਸਟ 1 ਮਹੀਨਾ ਪਹਿਲਾਂ ਇੰਡੀਆ ਜਾ ਕੇ ਆਇਆ ਹੁਣ। ਤੇ ਜੇ ਹੁਣ ਬੇਸ ਦੀ ਗੱਲ ਕਰੀਏ, ਆਪਣੀ ਤਾਂ ਇੱਥੇ ਵੈਲਿਊਏਸ਼ਨ ਪਿਛਲੇ 3 ਸਾਲਾਂ 'ਚ ਜਿਹੜੀਆਂ ਉਹ 20 ਤੋਂ 25% ਡਾਊਨ ਹੈਗੀਆਂ। ਇੰਡੀਆ ਦੀ ਗੱਲ ਕਰੀਏ, ਜੇ ਇੰਡੀਆ 'ਚ 3 ਤੋਂ 4 ਗੁਣਾ ਪ੍ਰਾਪਰਟੀਜ਼ ਹੋ ਗਈਆਂ, ਤੇ ਹੁਣ ਆਪ ਨੂੰ ਵੀ ਲੱਗਦਾ ਯਾਰ ਵੀ ਜੇ ਉੱਥੋਂ ਦੇ ਮੁਕਾਬਲੇ ਦੇਖਦੇ ਆ ਤੇ ਇਹ ਲੱਗਦਾ ਹੀ ਅੱਜ ਵੀ ਮੈਂ ਤਾਂ ਥੋੜਾ ਤਾਂ ਐਸੀ ਗੱਲ ਜਿਹੜੇ 3-4 ਗੁਣਾ ਸਮਝੇਗਾ ਨਹੀਂ ਵਧਿਆ ਦੇ। ਮੈਂ ਸਹੀ ਮੈंने ਦੇਖਿਆ, ਮੈਂ ਥੋੜਾ ਮੇਰਾ ਐਕਸਪੀਰੀਅੰਸ ਡਿਲੀਵਰ ਰਿਹਾ ਸੀ, ਤੇ ਤੁਸੀਂ ਮੇਰੇ ਕਹਿੰਦਾ ਹੁਣੇ ਦਿੱਲੀ ਘੁੰਮ ਕੇ ਆਏ ਵਰਦਾਵਾ ਤਾਂ ਦੇ 'ਚ ਗੱਲ ਕਰ ਰਹੇ। ਮੇਰੇ ਕੋਲ ਉੱਥੇ ਇੱਕ ਪ੍ਰਾਪਰਟੀ ਸੀ ਜਿਹੜੀ ਕਿ ਅਸੀਂ 15 ਸਾਲ ਪਹਿਲਾਂ ਬਣਾਈ ਸੀ, 60 ਲੱਖ ਰੁਪਏ ਦੇ ਉੱਤੇ ਬਣੀ ਸੀ, 2 ਸਾਲ ਪਹਿਲਾਂ 55 ਲੱਖ ਦੀ ਵਿਕੀ ਹੈ। ਸੋ ਮੈਨੂੰ ਨਹੀਂ ਦਿਖਦਾ ਮੈਂ ਇਹਦੇ 'ਚ ਇਹੀ ਗੱਲ ਉਹ 2 ਸਾਲ ਪਹਿਲਾਂ 55 ਦੀ ਵਿਕੀ, ਅੱਜ ਤੁਸੀਂ ਪਤਾ ਕਰ ਲਓ ਕਿੰਨੇ, ਕਿਉਂਕਿ ਜਿਹੜਾ ਮੇਜਰ ਉੱਥੇ ਟ੍ਰੈਂਡ ਅਪਵਰਡ ਆਇਆ ਉਹ ਪਿਛਲੇ 2 ਸਾਲਾਂ 'ਚ ਹੀ ਆਇਆ। ਹਾਂਜੀ, 2023 ਵੱਲੋਂ ਬੈ ਕੇ 25 ਉਹ ਵੀ ਦੇਖੋ ਨਾ, ਜੇ ਹੁੰਦਾ ਕੀ ਹੈ, ਜੇ ਹੁਣ 15 ਸਾਲ ਨਹੀਂ ਵਧੀ ਤੇ ਉਹ ਸਪਰਿੰਗ ਕੱਸੀ ਗਿਆ ਨਾ। ਦੇਖੋ ਕਦੀ ਵੀ ਹਮੇਸ਼ਾ ਤੁਸੀਂ ਚੀਜ਼ ਨੂੰ ਦੇਖਣਾ ਰੇਟ ਆਫ ਇਨਫਲੇਸ਼ਨ ਦੇ ਨਾਲ, ਹਾਂਜੀ, ਔਰ ਇਕਨੋਮਿਕ ਗਰੋਥ ਹੈ ਨਾ, 2 ਪੈਰਾਮੀਟਰਸ ਹੈ। ਤੁਹਾਡਾ ਕੰਟਰੀ ਕਿਸ ਲੈਵਲ ਤੇ ਗਰੋ ਕਰ ਰਿਹਾ ਤੇ ਤੁਹਾਡੀ ਉੱਥੇ ਦੀ ਇਨਫਲੇਸ਼ਨ ਰੇਟ ਕੀ ਹੈ, ਇਨਫਲੇਸ਼ਨ ਕਿਹੜੀ, ਹਰ ਚੀਜ਼ ਕਿੰਨੀ ਮਹਿੰਗੀ ਹੋ ਰਹੀ ਹੈ। ਸੋ ਜੇ ਹੁਣ ਉੱਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਜਿਹੜੀ ਪ੍ਰਾਪਰਟੀ ਦਿੱਤੀ ਹੈ, ਜੇ 15 ਸਾਲ ਬਾਕੀ ਇਨਫਲੇਸ਼ਨ ਆ ਰਹੀ ਹੈ, ਰਾਈਟ, ਇਕਨੋਮਿਕ ਗਰੋਥ ਹੋ ਰਹੀ ਹੈ, ਪੇ ਵੱਧ ਰਹੀ, ਪ੍ਰਾਪਰਟੀ ਨਹੀਂ ਵੱਧ ਰਹੀ, ਉਹ ਜੇ ਨਹੀਂ ਵੱਧ ਰਹੀ ਨਾ ਤਾਂ ਅੰਡਰ ਪ੍ਰੈਸ਼ਰ ਜਾਂਦੀ ਹੈ। ਸਹੀ ਹੈ। ਸੋ ਉਹ ਇੱਕਦਮ ਬਾਉਂਸ ਕਰੇਗੀ, ਪਰ ਪਰਮਾਨੈਂਟ ਬਾਉਂਸ ਨਹੀਂ ਹੈ। ਸੋ ਇਹ ਜਿਹੜੇ ਬਰੀਕੀਆਂ ਨੇ ਸਮਝੇ ਬਹੁਤ ਜ਼ਰੂਰੀ ਹੈ ਜਿਹੜੇ ਪ੍ਰਿੰਸੀਪਲਸ ਦੇ, ਕਿਉਂਕਿ ਜਦੋਂ ਇੱਕਦਮ ਗੇਨ ਆਉਂਦਾ ਤੇ ਇਹ ਨੋਰਮ ਨਹੀਂ ਸੈੱਟ ਹੋ ਗਿਆ। ਦੁਬਈ ਹੁਣ ਜਿਹੜੀਆਂ ਪ੍ਰਾਪਰਟੀਆਂ ਹੈ, ਮਤਲਬ 2 ਗੁਣਾ ਤਾਂ ਪਿਛਲੇ 2 ਸਾਲਾਂ 'ਚ ਕਹਿੰਦੇ ਨੇ ਆਮ ਹੀ ਹੋ ਸਕਦਾ, 3 ਗੁਣਾ 2.5-3 ਗੁਣਾ ਵੀ ਪ੍ਰਾਪਰਟੀਆਂ ਦੇ ਪ੍ਰਾਈਸਿਸ ਹੋ ਗਈਆਂ, ਬਟ ਉਹ ਇਹ ਲਈ ਜੇ ਉੱਥੇ ਹੋ ਗਈਆਂ, ਹੁਣ ਉੱਥੇ ਕਰੈਕਸ਼ਨ ਸ਼ੁਰੂ ਹੋ ਗਈ ਹੈ। ਉਹਦੇ ਸਮੇਂ ਦੇਖੋ, ਜਦੋਂ ਵੀ ਤੁਸੀਂ ਇਹ ਦੇਖੋ ਨਾ ਕਿ ਗਰੋਥ ਜਿਹੜੀ ਆ ਰਹੀ ਹੈ
ਉਹ ਜਿਹੜੀ ਤੁਹਾਡੀ ਕੰਟਰੀ ਦੀ ਇਕਨੋਮੀ ਔਰ ਉਹਦੀ ਇਨਫਲੇਸ਼ਨ ਤੋਂ ਬਹੁਤ ਉੱਤੇ ਆ ਰਹੀ ਹੈ। ਬੀ ਕੇਅਰਫੁਲ। ਜਦੋਂ ਇੰਡੀਆ ਦੇ ਟ੍ਰੈਂਡ ਆਇਆ ਸੀ, ਮੈਨੂੰ ਯਾਦ ਹੈ 2000 ਤੋਂ ਲੈ ਕੇ 2006 ਤੱਕ, ਹਾਂਜੀ, ਕਿਸੇ ਨੂੰ ਵੀ ਗੱਲ ਕਰਦੇ ਸੀ, ਮੇਰੀ ਪ੍ਰਾਪਰਟੀ ਬਾਈ ਡਬਲ ਹੋ, ਪ੍ਰਾਪਰਟੀ ਬਾਈ ਡਬਲ ਹੋ ਗਈ। ਯਾਰ ਡਬਲ ਕਿੱਦਾਂ ਹੋਊਗੀ ਜਦ ਤੁਹਾਡਾ ਕੰਟਰੀ 6% ਤੇ ਵੱਧਦਾ ਪਿਆ, 40% ਤੇ ਵੱਧਦਾ ਪਿਆ। ਜੇ ਡਬਲ ਹੋ ਗਈ ਤਾਂ ਯੂ ਸ਼ੁੱਡ ਬੀ ਕੌਸ਼ੀਅਸ। ਹਾਂ, ਪਰ ਡਬਲ ਉਦੋਂ ਹੁੰਦੀ ਹੈ ਕਿ ਜਦੋਂ ਉਹ ਪਹਿਲਾਂ ਅੰਡਰ ਪ੍ਰੈਸ਼ਰ ਹੋਵੇ ਤੇ ਉਹਨੂੰ ਇੱਕਦਮ ਕੋਈ ਕਈ ਪੈਰਾਮੀਟਰਸ ਨਜ਼ਰ ਜਿੱਥੇ ਇੱਕਦਮ ਉਹ ਆਪਣੇ ਸਾਈਕਲਸ ਬੋਲਦੀ ਹੈ, ਥੋੜੀ ਦੇਰ ਗਰੋ ਕਰਦੀ ਹੈ, ਪਰ ਜੇ ਉਹ 2-3 ਸਾਲ ਗਰੋ ਕਰ ਦਿੰਦੀ ਹੈ ਨਾ ਤਾਂ ਉਸ ਤੋਂ ਬਾਅਦ ਉਹ ਸਟੈਗਨੇਸ਼ਨ ਜਾਂ ਥੱਲੇ ਆਉਣ ਦੇ ਚਾਂਸ ਆਤੇ ਨੇ। ਨਹੀਂ, ਉੱਥੇ ਹੁਣ ਹੈਗਾ, ਉੱਥੇ ਕਰੈਕਸ਼ਨ ਵਾਲੇ ਪਾਸੇ ਨੂੰ ਪ੍ਰਾਪਰਟੀ ਮੇਰੇ ਹਿਸਾਬ ਨਾਲ ਤੇ ਜਾਂ ਲੌਂਗ ਟਰਮ ਸਟੈਗਨੇਸ਼ਨ ਮੈਂ ਦੇਖ ਰਿਹਾ ਉੱਥੇ। ਉਹਨਾਂ ਚਾਹੇ ਦੁਬਈ ਦੀ ਮਾਰਕੀਟ ਆ ਉਹ ਤੇ ਚਾਹੇ ਇੰਡੀਆ ਦੀ ਮਾਰਕੀਟ ਆਪਾਂ ਚੀਜ਼ ਆਪੋ ਸਾਹਮਣੇ। ਇਸੇ ਕਰਕੇ ਮੈਂ ਕੋਈ ਇਹਦੇ ਚ ਐਡ ਕਰਨਾ, ਜਿਹੜਾ ਮੈਂ ਕਿਉਂ ਕਹਿ ਰਿਹਾ ਮੇਰੀ ਵੀ, ਮੈਂ ਕੋਈ ਦੁਬਈ ਜਾਂ ਇੰਡੀਆ ਦੀ ਮਾਰਕੀਟ ਨੂੰ ਪ੍ਰਮੋਟ ਕਰ ਰਿਹਾ ਇੱਥੇ ਬੈਠ ਕੇ। ਮੈਂ ਜਿਹੜੀ ਉਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਹੁਣ ਕੈਨੇਡੀਅਨਸ ਵਾਸਤੇ ਗੁੱਡ ਟਾਈਮ ਹੈ ਜਿਹੜਾ ਉਹ ਐਨੀ ਟਾਈਮ ਸ਼ੁਰੂ ਹੋ ਸਕਦਾ ਹੈ। ਦੇਖੋ ਕਿਉਂਕਿ ਮਾਰਕੀਟ ਹੈ ਜਿਹੜੀ ਕੰਪੈਰੀਟਿਵ ਹੁੰਦੀ ਹੈ, ਉਹ ਹੁਣ ਹੋਣਾ ਹੀ ਹੈ। ਹਾਂਜੀ, ਅਸੀਂ ਹਰ ਚੀਜ਼ ਨੂੰ ਪੈਰਾਮੀਟਰਸ ਦੇ ਹਿਸਾਬ ਨਾਲ ਹੀ ਦੇਖਦੇ ਹਾਂ ਕਿ ਜਿਹੜਾ ਹੁਣ 2021 ਦਾ ਜਿਹੜਾ ਪ੍ਰਾਈਸ ਸੀਗਾ ਉਹ ਇੱਕ ਰੈਗੂਲਰ ਗਰੋਥ ਤੇ ਜਾ ਰਿਹਾ ਸੀਗਾ। 22 ਦੀ ਸਪਾਈਕ ਸੀ, ਉਹ ਥੱਲੇ ਆ ਕੇ ਹੁਣ ਅਸੀਂ ਕਿੱਥੇ ਬੈਠੇ ਆ, ਉਹ ਸਾਨੂੰ 22 ਨਾਲ ਨਹੀਂ ਕੰਪੇਅਰ ਕਰਨਾ ਚਾਹੀਦਾ ਕਿਉਂਕਿ ਉਹ ਅਨਨੈਚੁਰਲ ਸਪਾਈਕ ਸਹੀ ਹੈ। 21 ਦੇ ਨਾਲ ਦੇਖਣਾ ਚਾਹੀਦਾ। ਸੋ ਜੇ ਅਸੀਂ 21 ਨਾਲ ਦੇਖਦੇ ਆ ਤੇ ਜੇ ਆਪਾਂ ਵਾਟਰਲੂ ਮਾਰਕੀਟ ਦਾ ਮੈਂ ਦੱਸਾਂ ਤੇ 850 ਦਾ ਜਿਹੜਾ ਟਾਊਨ ਜਿਹੜਾ ਡਿਟੈਚਡ ਆ ਸੀ ਉਹ ਹੁਣ 9920 ਤੇ ਪਹੁੰਚਿਆ ਸੀ ਐਵਰੇਜ। ਸੋ ਜੇ ਅਸੀਂ ਦੇਖਦੇ 8-9% ਦੀ ਗਰੋਥ ਹੈ ਜਿਹੜੀ ਕੰਪੇਅਰ ਟੂ 2021। ਹੁਣ ਅਸੀਂ 25 ਚ ਆ ਗਏ ਹਾਂ। 4 ਸਾਲ ਦਾ ਜਿਹੜਾ ਜੈਸੇ ਇਨਫਲੇਸ਼ਨ ਦੀ ਐਵਰੇਜ ਅਸੀਂ ਸਟੈਂਡਰਡ ਹਿਸਟੋਰਿਕ ਐਵਰੇਜ ਲਈਏ ਤਾਂ 14-15% ਗਰੋਥ ਆਣੀ ਚਾਹੀਦੀ ਸੀ ਕੰਪਾਊਂਡਡ। ਯੈਸ, ਠੀਕ ਹੈ। ਸੋ ਦੈਟ ਮੀਨਸ ਕਿਉਂਕਿ ਸਾਰਾ ਜੋ ਕੁਛ ਹੋਇਆ ਇਹਦੇ ਕਰਕੇ ਉਹ ਗਰੋਥ ਨਹੀਂ ਆਈ। ਰਾਈਟ, ਮੈਂ 22 ਨੂੰ ਗਿਣ ਹੀ ਨਹੀਂ ਰਿਹਾ, ਮੈਂ 21 ਤੋਂ ਗਿਆ। ਠੀਕ ਹੈ, ਉਹ ਜਿਹੜਾ ਕੰਪੈਕਟ ਹੋਈ ਜਾ ਰਿਹਾ ਉਹ ਜਦੋਂ ਇੱਕਦਮ ਮਾਰਕੀਟ ਖੁੱਲੇਗੀ ਤੇ ਇੱਕਦਮ ਜੰਪ ਉਸ ਚੀਜ਼ ਦਾ ਆਏਗਾ ਕਿਉਂਕਿ ਉਹ ਰੇਟ ਆਫ ਇਨਫਲੇਸ਼ਨ ਦੇ ਨਾਲ ਉਹਨੇ ਕੈਚਅਪ ਕਰਨਾ ਹੀ ਕਰਤਾ। ਉਸ ਤੋਂ ਬਾਅਦ ਫਿਰ ਉਹਨੇ ਸੈਟਲ ਹੋ ਗਿਆ ਬੜੇ ਸਾਰੇ ਬ੍ਰੋਦਰ ਪੇਨੀ ਗਰੋਥ ਹੋ ਸਾਰੇ ਬ੍ਰੈਂਪਟਨ ਦੀ ਮਾਰਕੀਟ ਦੀ ਜੇ ਆਪਾਂ ਗੱਲ ਕਰੀਏ, ਬ੍ਰੈਂਪਟਨ 'ਚ ਜੋ ਮੈਂ ਵਾਚ ਕਰਦਾ ਇਸ ਵੇਲੇ ਜਿਹੜੀਆਂ ਪ੍ਰਾਈਸਿਸ ਹੈਗੀਆਂ ਉਹ ਅਗਸਤ ਸਤੰਬਰ 2021 ਦੇ ਲੈਵਲ ਤੇ ਹੈਗੀਆਂ ਪ੍ਰਾਈਸਿਸ। ਉਹ ਤੋਂ ਉੱਤੇ ਆ ਵੀ ਥੋੜੀ ਜਿਹੀ ਉੱਤੇ ਬੈਠੀ। ਚਲੋ ਰਫਲੀ ਮੈਂ ਕਹਿੰਦਾ ਚਲੋ ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ। ਉਸ ਤੋਂ ਬਾਅਦ ਜਿਹੜਾ 35% ਦਾ ਜੰਪ ਆਇਆ ਤਕਰੀਬਨ ਸਤੰਬਰ ਤੋਂ ਲੈ ਕੇ ਮਾਰਚ ਦੇ ਵਿੱਚ ਉਹ ਅੱਜ ਉੱਪਰ ਹੈਗੀ ਹੋਈ ਹੈ ਕਿਉਂਕਿ 20 ਤੋਂ 25% ਮਾਰਕੀਟ ਡਾਊਨ ਹੈ। ਤੇ ਜੇ ਆਪਾਂ ਉਵੇਂ ਲਾਈਏ ਪ੍ਰਾਈਸਿਸ ਉੱਥੇ ਸਤੰਬਰ ਦੇ ਲੈਵਲ ਤੇ ਆ, ਪਰ ਜੇ ਪਰਸੈਂਟੇਜ ਵਾਈਜ਼ ਲਾਈਏ ਆਪਾਂ 20 ਤੋਂ 25% ਡਾਊਨ ਹੈ। ਤਾਂ ਮਤਲਬ ਉੱਥੇ ਜੇ ਮਾਰਕੀਟ ਹੈ ਜਿਹੜੀ ਘੁੰਮ ਰਹੀ ਹੈ ਤਾਂ ਨੈਚੁਰਲ ਜਿਵੇਂ ਤੁਸੀਂ ਕਿਹਾ ਹੁਣ 3 ਸਾਲਾਂ ਦੀ ਜਿਹੜੀ ਕੋਈ ਨੈਚੁਰਲ ਗਰੋਥ ਵਾਲਾ ਸਭ ਦੀ ਗਰੋਥ ਨਹੀਂ ਹੈ, ਉਹ ਨਹੀਂ ਆਈ। ਹੁਣ ਉਹ ਮਾਰੀ ਹੋ ਰਹੀ ਹੈ, ਉਹ ਅੱਗੇ ਉਹਨੂੰ ਸਟੈਕ ਅਪ ਹੋ ਰਹੀ, ਉਹ ਇੱਕ ਨਾ ਹਾਊਡੀ ਬਸ ਇੱਕ ਦਾ ਉਹਦੇ ਬਾਅਦ ਮਾਰਕੀਟ ਫੇਰ ਗ੍ਰੈਜੂਅਲ ਜਿਹੜੀ ਇਸ ਤੋਂ ਦੀ ਗ੍ਰੈਜੂਅਲ ਹੋ ਜਾਏਗੀ ਕਿਉਂਕਿ ਜਿਹੜਾ ਕੈਨੇਡਾ ਹੈ ਇਹ ਹੁਣ ਰੈਸਟ ਆਫ ਦਾ ਵਰਲਡ ਦੇ ਬਰਾਬਰ ਆ ਗਿਆ। ਪਹਿਲਾਂ ਇਹ ਥੱਲੇ ਰਾਈਟ, ਪਹਿਲਾਂ ਬਹੁਤ ਥੱਲੇ ਸੀ, ਫਿਰ ਆ ਗਿਆ ਬਰਾਊਨ ਰਹਿ ਗਿਆ, ਤਾਰਾ ਗਿਆ ਬਰਾਬਰ, ਉਹ ਬਹੁਤ ਕ੍ਰੇਜ਼ੀ ਹੋ ਗਿਆ। ਸਭ ਤੋਂ ਮੈਂ ਗਿਣਦੇ ਰਾਈਟ, ਜਿਹੜਾ ਆਮ ਇੱਕ ਸਿੰਪਲ ਜਿਹੜਾ ਰੂਲ ਆਫ ਥੰਬ ਮੈਂ ਕਹਿਣਾ ਚਾਹੂੰਗਾ ਸਾਰਿਆਂ ਨੂੰ ਕਿ ਤੁਸੀਂ ਆਲ ਅਰਾਊਂਡ ਦਾ ਵਰਲਡ ਐਵਰੇਜ ਜਿਹੜਾ ਹਾਊਸ ਪ੍ਰਾਈਸ ਹੈ ਨਾ 10 ਟਾਈਮਸ ਆਫ ਫੈਮਿਲੀ ਇਨਕਮ ਤੇ ਹੈ ਸਾਰੇ ਵਰਕ ਚੀਨ। ਜੇ ਤੁਸੀਂ ਸੋਚਦੇ ਨਾ 4 ਟਾਈਮਸ ਤੇ 5 ਟਾਈਮਸ ਤੇ ਉਹਦਾ ਮਤਲਬ ਕਿ ਮਾਰਕੀਟ ਅੰਡਰ ਐਪਰੀਸ਼ੀਏਟਡ, ਜੇ 20 ਗੁਣਾ ਤੇ ਓਵਰ ਐਪਰੀਸ਼ੀਏਟਡ। ਸੋ ਦੇ ਯੂ ਹੈਵ ਟੂ ਬੀ ਕੰਸਰਨ। ਆਪਾਂ ਕੈਨੇਡਾ 'ਚ ਬੈਠੇ ਹਾਂ ਤੇ ਨੈਚੁਰਲੀ ਆਪਾਂ ਯੂਐਸ ਵੱਲ ਦੇਖਦੇ ਨੇ। ਯੂਐਸ 'ਚ ਜਿਹੜੀਆਂ ਕਿੰਗਾਂ ਆਪਾਂ ਨੂੰ ਵੀ ਪਤਾ ਹੈ ਬਹੁਤ ਲੋ ਆ, ਉੱਥੇ ਆਪਾਂ ਯੂਐਸ ਨਾਲ ਕੰਪੇਅਰ ਕਰਦੇ ਹਾਂ। ਪਰ ਮੇਰੇ ਹਿਸਾਬ ਨਾਲ ਉਹ ਗੱਲਾਂ ਵੀ ਪੁੱਗਦੀਆਂ ਜਦੋਂ ਉਹ ਤੇ ਹੈ ਵਰਲਡ ਦੇ ਵਿੱਚ ਨਹੀਂ ਜ਼ਰੂਰ ਹੈ। ਮੈਂ ਕਹਿੰਦਾ ਆਪਣਾ ਨੇਬਰ ਹੈ, ਪਹਿਲਾਂ ਰਿਲੇਸ਼ਨਸ਼ਿਪ ਯੂਐਸ ਨਾਲ ਹੋਰ ਸੀ। ਆਪਾਂ ਬਹੁਤ ਸਾਰੇ ਕੈਨੇਡੀਅਨ ਸੀ ਜਿਹੜੇ ਯੂਐਸ ਜਾ ਕੇ ਰਹਿਣ ਬਾਰੇ ਸੋਚ ਵੀ ਸਕਦੇ ਸੀ ਤੇ ਰਹਿੰਦੇ ਵੀ ਸੀ। ਹੁਣ ਤਾਂ ਟਰੰਪ ਨੇ ਜਿਹੜਾ 30 ਦਿਨਾਂ ਤੋਂ ਬਾਅਦ ਜੇ ਤੁਸੀਂ ਯੂਐਸ 'ਚ ਰਹਿੰਦਾ ਸੋ ਉੱਥੇ ਜਾ ਕੇ ਰਿਪੋਰਟ ਕਰਨਾ ਹੋ ਤਾਂ ਜਿਹੜੇ ਰਿਲੇਸ਼ਨਸ਼ਿਪ ਹੈ ਉਹ ਡਿਫਰੈਂਟ ਡਾਇਰੈਕਸ਼ਨ 'ਚ ਜਾ ਰਹੇ ਹੈ। ਜਿਹੜਾ ਆਪਾਂ ਯੂਐਸ ਵਿੱਚ ਇੱਕ ਡੈਸਟੀਨੇਸ਼ਨ ਦੇਖਦੇ ਸੀ ਪਹਿਲਾਂ ਕੈਨੇਡੀਅਨ, ਉਹ ਡੈਸਟੀਨੇਸ਼ਨ ਹੁਣ ਨਹੀਂ ਰਿਹਾ ਆਪਣੇ ਪਾਸ। I even heard ਕਿ ਕੁਝ unsettling news ਕਿ ਵੀ ਉੱਥੇ ਥੋੜਾ unwelcoming ਵੀ ਕੁਝ ਚੀਜ਼ਾਂ ਸਮੀ ਹੈ ਫਲੋਰੀਡਾ ਤੇ। ਪਰ ਅਗੇਨ I don't want to point to ਕਿਉਂਕਿ ਤੇ ਵੈਸੇ ਵੈਰੀਫਾਈਡ ਤੀ ਪਰ ਦੇਖੋ ਆਪਾਂ ਦੇਖ ਹੀ ਰਹੇ ਹਾਂ ਮੀਡੀਆ 'ਚ ਚੀਜ਼ਾਂ ਦੇਖ ਰਹੇ ਹਾਂ, ਪਰ ਜਿਹੜੀਆਂ ਉਹ ਚੀਜ਼ਾਂ ਸੀ ਚਾਹੇ ਕਿੰਨੇ ਹੈ ਉਹ ਰਿਫਟ ਹੈ ਜਿਹੜਾ ਉਹ ਸਟੇ ਹੈ ਨੈਚੁਰਲੀ ਉਹ ਵੱਧ ਰਿਹਾ। ਤੇ ਚਲੋ ਆਪਾਂ ਵਾਪਸ ਆਉਂਦੇ ਹਾਂ ਜਿਹੜੀ ਨੰਬਰ ਪਰ ਕੀ ਕੀਤਾ ਜਾ ਸਕਦਾ ਉਹਦੇ ਵਿੱਚ ਅਸੀਂ ਜੇ ਡਿਸਕਸ ਕਰ ਪਏ ਤੇ ਆਪਾਂ ਇੱਕ ਤਾਂ ਜੀ ਡਿਸਕਸ ਕੀਤੀ ਕਿ ਫਸਟ ਟਾਈਮ ਬਾਇਰਸ ਦੇ ਲਈ
ਤੁਸੀਂ ਜਿਸ ਤਰ੍ਹਾਂ ਨੂੰ DST ਆਫ ਕੀਤੀ ਹੈ ਇਹ ਆਪਣਾ ਇੰਟਰਸਟ ਰੇਟ ਬ੍ਰੇਕ ਦੇ ਸਕਦੇ ਆ ਡਾਊਨ ਪੇਮੈਂਟ ਦੇ ਸਕਦੇ ਇੱਕ ਦੇ ਤਿੰਨ ਚੀਜ਼ਾਂ ਦਾ। ਦੂਸਰੀ ਚੀਜ਼ ਜੇ ਫੋਰਨ ਬਾਇਰ ਤੁਸੀਂ ਉਹਨੂੰ ਓਪਨ ਕਰੋ ਸਾਰਾ ਵਰਲਡ ਤਾਂ ਅਟਰੈਕਟ ਕਰ ਰਿਹਾ ਹਾਂਜੀ ਰਾਈਟ। ਫੋਰਨ ਬਾਇਰ ਨੂੰ ਤੁਸੀਂ ਦੇਖੋ ਦੁਬਈ ਆਪਣਾ ਗੋਲਡਨ ਵੀਜ਼ਾ ਦੇ US ਨੇ ਇਨਵੈਸਟਮੈਂਟ ਬੇਸਡ ਪ੍ਰੋਗਰਾਮ ਇੱਕ ਤਰ੍ਹਾਂ ਦਾ ਵੀ ਤੁਸੀਂ 5 ਮਿਲੀਅਨ ਦਿਓ ਗੋਲਡ ਕਾਰਡ ਲਓ। ਕੈਨੇਡਾ ਨੂੰ ਵੀ ਇਨਵੈਸਟਮੈਂਟ ਬੇਸਡ ਪ੍ਰੋਗਰਾਮ ਹੈ ਜਿਹੜੇ they need to increase and they have it ਦੇਖੋ ਜਦੋਂ ਚੈਰਿਟੀ ਵੀ ਜਿਹੜੀ ਕਰਨੀ ਹੈ ਜਦੋਂ ਤੁਸੀਂ ਕੰਫਰਟੇਬਲ ਹੋ ਘਰੇ ਕਿ ਚੈਰਿਟੀ ਅਜ਼ਰ ਹੀ ਕਰਦੇ ਨੇ ਚੈਰਿਟੀ ਤੁਸੀਂ ਕਰੋ ਕਿ ਜੇ ਤੁਸੀਂ ਕੋਈ ਰੀਅਲ ਰੈਫਿਊਜੀ ਕਿਸ ਵੀ ਤੁਹਾਨੂੰ ਪਤਾ ਕਹਿੰਦੇ ਕਿਦਾ ਰਾਈਟ ਰੀਅਲ ਦੀ ਕੋਈ ਨੀਡ ਹੈ ਕਿਸੇ ਨੂੰ ਤੁਸੀਂ ਉਹਦੀ ਸਪੋਰਟ ਕਰਦੇ ਆ ਬਟ ਦੈਟ ਇਜ਼ ਫਾਈਨ। ਪਰ ਅਸਲ ਦੇ ਵਿੱਚ ਜਿਹੜਾ ਹੁਣ ਤੁਸੀਂ ਦੇਖੋ ਕਿ ਜੇ ਤੁਸੀਂ ਮਿਲੀਅਨ ਜਾਂ $2 ਮਿਲੀਅਨ ਦੀ ਤੁਸੀਂ ਟਿਕਟ ਲਗਾਉਂਦੇ ਹੋ ਬੇਸਡ ਆਫ ਕਿਹੜਾ ਪ੍ਰੋਵਿੰਸ ਰਾਈਟ ਓਨਟਾਰੀਓ ਹੈ BCF 'ਚ $2 ਮਿਲੀਅਨ ਦੀ 2 ਮਿਲੀਅਨ ਦੀ ਵੀ ਟਿਕਟ ਲਗਾਉਂਦੇ ਹੋ ਕਿ ਤੁਹਾਡੀ ਫੈਮਿਲੀ ਦੀ ਇਮੀਗ੍ਰੇਸ਼ਨ ਹੋਵੇ ਸਹੀ ਤੁਸੀਂ 1.5-2 ਮਿਲੀਅਨ ਇਨਵੈਸਟ ਕਰੋ ਚਾਹੇ ਪ੍ਰਾਪਰਟੀ ਚਾਹੇ ਬਿਜ਼ਨਸ ਚਾਹੇ ਤੁਸੀਂ ਕੈਪੀਟਲ ਲੈ ਕੇ ਆਓ ਤੁਸੀਂ 1.5-2 ਮਿਲੀਅਨ ਇਨਵੈਸਟ ਕਰੋ ਤੁਹਾਡੀ ਪੂਰੀ ਇਹ ਰਿਕਵੈਸਟਡ ਹੈ ਜਿਵੇਂ ਆਪਣਾ ਵੀ ਦੁਬਈ ਚ ਹੈਗਾ ਜਿੰਨੀ ਦੇ ਰਿਕਵੈਸਟਡ ਹੈ ਇਹ ਵੀ ਕਰ ਸਕਦੇ ਹੋ ਵੀ ਜਿੰਨੀ ਦੇਰ ਰਿਕਵੈਸਟਡ ਹੈ ਪਰ ਵੀਜ਼ਾ ਵੀ ਹੋ ਸਕਦਾ ਹੈ ਕਿ ਯੂਜ਼ ਪੈਸੇ ਦੇ ਮੈਂ ਤੁਹਾਡੇ ਫਿਰ ਦੁਬਈ ਦਾ ਕੈਨੇਡਾ ਦੇ ਇਦਾਂ ਨਹੀਂ ਹੋਏਗਾ ਕੈਨੇਡਾ ਤੇ ਤਾਂ ਪਰਮਾਨੈਂਟ ਹੀ ਜੇ ਇਨ ਕੈਪੀਟਲ ਆ ਗਏ ਇਟ ਸ਼ੁੱਡ ਸਟੇ ਹਾਂ ਉਹਦਾ 4-5 ਸਾਲ ਦਾ ਉਹਦਾ ਤੁਸੀਂ ਹੈ ਤੇ ਉਹਦੇ ਨਾਲ ਕੀ ਤੁਸੀਂ ਸਿੰਪਲ ਐਗਜ਼ਾਮਪਲ ਦੇਖੋ ਸਾਡੀ ਨੀਡ ਹੈ 3 ਲੱਖ ਬੰਦੇ 3 ਲੱਖ ਬੰਦੇ 'ਚ ਲੱਖ ਫੈਮਿਲੀ ਹੋ ਕੇ ਤੁਸੀਂ ਤਿੰਨਾਂ ਦੀ ਕੈਬਰੇਜ ਦਾ 1 ਲੱਖ ਫੈਮਿਲੀ 1 ਲੱਖ ਫੈਮਿਲੀ ਦੇ ਵਿੱਚ ਜੇ ਤੁਸੀਂ 1.5 ਤੋਂ 2 ਮਿਲੀਅਨ ਦਾ ਪਾਉਂਦੇ ਤੇ ਲੱਖ 'ਚ ਨਹੀਂ ਪਾਉਂਦੇ ਤੁਸੀਂ 50,000 ਫੈਮਿਲੀ ਹੈ 70,000 ਤੁਸੀਂ ਇਨਵੈਸਟਮੈਂਟ ਬੇਸ ਦੇ ਕਰਦੇ ਆ ਕੈਨ ਯੂ ਡੂ ਦਾ ਕੈਪੀਟਲ ਦੈਟ ਇਜ਼ ਆਲਮੋਸਟ ਟੱਚਿੰਗ $100 ਬਿਲੀਅਨ ਹੱਥ ਪਰ ਵੀ ਲੈ ਕਿਤੇ ਅਸੀਂ ਰੁਪਏ ਰੋਵੇ ਕਿਸੇ ਦੀ ਇਨਵੈਸਟਮੈਂਟ ਪ੍ਰੋਗਰਾਮ ਤੇ ਮਾਨਸਾ ਦੇ ਇਨਵੈਸਟਰ ਰਹਿਣਾ ਹੈ ਯੈਸ ਤੇ ਤੁਸੀਂ ਆਪਣਾ ਵੀ ਆ ਲੋ ਪਰ ਉਹਨੂੰ ਵਧਾ ਦੇ ਲਾ ਹੋਰ ਇੱਕ ਲਿਮਿਟਡ ਸੀ ਨੰਬਰ ਆਫ ਪੀਪਲ ਅਲਾਉਡ ਵਰ ਲਿਮਿਟਡ ਜੇ ਤੁਸੀਂ ਉਹਨੂੰ ਵਧਾਉਂਦੇ ਆ ਪਹਿਲਾਂ ਐਟਲੀਸਟ ਜਿਹੜੇ ਟੈਰਿਸ ਆਉਂਦੇ ਨੇ ਟੈਰਿਸ ਦਾ ਮੈਂ ਲਾਸਟ ਇੰਸ਼ੋਰੈਂਸ ਪੀਜ਼ੇ ਦੇ ਟੈਰਿਸ ਕੀ ਜਿਹੜੇ ਟੈਰਿਸ ਨਾਲ $40 ਬਿਲੀਅਨ ਦਾ ਇੰਪੈਕਟ ਪੈਸੇ ਦਾ ਕੈਨੇਡਾ ਤੇ ਤੁਹਾਡੇ ਕੋਲ ਸਿੰਪਲ ਹੈ ਯਾਰ ਯੂ ਡੂ ਦਿਸ $100 ਬਿਲੀਅਨ ਔਰ ਦੂਸਰੇ ਵੀ ਲੈਂਡ ਪਈ ਹੈ ਇੱਕ ਮਿੰਟ ਕੈਨੇਡਾ ਕੋਲੇ ਠੀਕ ਹੈ ਜਿਹੜੇ ਬੰਦੇ ਇੱਥੇ ਆ ਕੇ ਇਨਵੈਸਟ ਕਰਨਾ ਚਾਹੁੰਦੇ ਆ ਕੰਟਰੀ ਨੂੰ ਬਿਲਡ ਕਰਨਾ ਚਾਹੁੰਦੇ ਆ ਠੀਕ ਹੈ ਇੱਥੇ ਆ ਕੇ ਟੈਕਨੋਲੋਜੀ ਪ੍ਰੋਡਕਸ਼ਨ ਤੁਹਾਡੀ ਮੈਨੂਫੈਕਚਰਿੰਗ ਉਹਨਾਂ US ਤੇ ਸਾਨੂੰ ਪ੍ਰੀ ਕਹਤਾ ਲੈਟ ਸਾਈਜ਼ ਨੂੰ ਕਾਫੀ ਇਨਸਾਨ ਤੇ ਠੀਕ ਹੈ ਸਾਡਾ ਉੱਪਰ ਵਾਲਾ ਯੂਸ ਪਰ ਨਹੀਂ ਜਿਹੜਾ ਬਾਰਡਰ ਬਾਹਰ ਹੈ ਕਿ ਤੁਹਾਡੇ ਕੋਲ ਪੋਪੂਲੇਸ਼ਨ ਦਾ ਡਿਫਰੈਂਸ ਹੈ ਪਰ ਦੇਖੋ ਜੇ ਤੁਸੀਂ ਇਮੀਗ੍ਰੇਸ਼ਨ ਨੂੰ ਵੀ ਕਾਫੀ ਹੱਦ ਤੱਕ ਐਟਲੀਸਟ ਫॉर ਸ਼ਾਰਟ ਟਰਮ ਆਫ ਦਾ ਟਾਈਮ ਤੁਸੀਂ 2 ਸਾਲ ਜ਼ਿਆਦਾ ਟਿਊਨ ਕਰ ਦੋ ਟੁਵਰਡਸ ਬ੍ਰਿੰਗਿੰਗ ਕੈਪੀਟਲ ਇਨਟੂ ਦ ਕੰਟਰੀ ਯੈਸ ਰਾਈਟ so you can offset the losses that you would have from ਯਾਰ ਜਦੋਂ ਮੈਂ ਕੈਵਿਨ ਨੂੰ ਲੈਰੀ ਨੂੰ ਸੁਣ ਰਿਹਾ ਸੀ ਜੇ ਕੈਨੇਡਾ ਦੀ ਆਪਾਂ ਗੱਲ ਕਰੀਏ ਉਹ ਆਪਣਾ ਕਾਫੀ ਵੱਡੀ ਇਨਵੈਸਟਮੈਂਟ ਨਾਲ ਐਗਜ਼ੈਕਟਲੀ ਮੇਰੇ ਨੰਬਰ ਨਹੀਂ ਦਿਮਾਗ 'ਚ ਅਲਬਰਟਾ 'ਚ ਡੇਟਾ ਸੈਂਟਰ ਐਸਟੈਬਲਿਸ਼ ਕਰ ਰਹੇ ਕਿਉਂਕਿ ਡੇਟਾ ਸੈਂਟਰ ਵਾਸਤੇ ਤੁਹਾਨੂੰ ਪਾਵਰ ਚਾਹੀਦੀ ਹੁੰਦੀ ਹੈ ਪਲੱਸ ਡੇਟਾ ਸੈਂਟਰ ਵਾਸਤੇ ਤੁਹਾਨੂੰ ਠੰਡਾ ਜਿਹੜਾ এনवायरमेंट ਕਿਉਂਕਿ ਉਹਨਾਂ ਨੇ ਠੰਡਾ ਰੱਖਿਆ ਹੁੰਦਾ ਤਾਂ ਕੈਨੇਡਾ ਕੋਲੇ ਤਾਂ ਇੰਨਾ ਏਰੀਆ ਪਿਆ ਉੱਥੇ ਤੁਸੀਂ ਡੇਟਾ ਸੈਂਟਰ ਬਣਾਓ ਦੁਨੀਆ ਤੇ ਔਰ એનર્ਜੀ ਜਿਹੜੀ ਅਲਬਰਟਾ ਦੇ ਵਿੱਚ ਉਹ ਸਾਰੀ એનર્ਜੀ ਉਹ ਤਾਂ ਲੈ ਕੇ ਜਾਂਦੇ ਆ ਸੋ ਯੂ ਹੈਵ ਬਦੂ ਕਹਿੰਦਾ ਬਦੂ ਹੋਰ ਚੀਜ਼ ਦੀ ਜ਼ਰੂਰਤ ਹੈ ਡੇਟਾ ਸੈਂਟਰ ਜਿਹੜੇ Canada should be the hub for data centers of the world. ਲੇਕਿਨ ਕੈਨੇਡਾ ਹੈਜ਼ ਅ ਹਿਊਜ ਪੋਟੈਂਸ਼ੀਅਲ ਦੇ ਇਨ ਰਾਈਟ ਡਾਇਰੈਕਸ਼ਨ ਮਿਲਦੀ ਹੈ ਤਾਂ ਉਹਦੇ ਵਿੱਚ ਤੁਸੀਂ ਦੇਖੋ ਸਰ ਕਿ ਮਿਨਰਲਸ ਬਹੁਤ ਨੇ ਸਾਡੇ ਕੋਲ ਲੈਂਡ ਰਿਸੋਰਸਸ ਬਹੁਤ ਨੇ ਤੇ ਜਿਹੜੀ ਇੰਟੈਲੈਕਚੁਅਲ ਕੈਪੀਟਲ ਹੈ ਉਹ ਵੀ ਸਾਡੇ ਕੋਲ ਕਿਹੜੀ ਕਰਨੀ ਜੋ US ਰਹਿ ਰਿਹਾ ਉਹ ਇੱਥੇ ਮਾਈਂਡਸ ਨੇ ਸੋ ਜੋ ਤੁਸੀਂ ਸਭ ਤੋਂ ਵੱਡੀ ਮਾਈਂਡ ਦਾ ਕੈਨੇਡਾ ਦੀ ਹੈ even though Kevin O'Leary he is born in Canada working in like running business in US बहुत सारे लोग है जेडे Elon Musk शायद I doubt or South Africa okay नहीं but I think he has lived in Canada ਚਲੋ ਆਪਾਂ ਜਿਹੜੀ ਗੱਲ ਕਰਦੇ ਸੀ ਉਹਦੇ ਚ ਇੱਕ ਕੁਐਸਚਨ ਆਇਆ ਤੁਸੀਂ ਕਹਿੰਦੇ ਵੀ ਜਾਂ ਇਹ ਚੀਜ਼ਾਂ ਕਰਨੀ ਚਾਹੀਦੀਆਂ ਕੈਨੇਡਾ ਇਜ਼ ਔਨ ਦਾ ਬ੍ਰਿੰਕ ਆਫ ਨਿਊ ਇਲੈਕਸ਼ਨਸ ਠੀਕ ਹੈ ਤੇ ਇਲੈਕਸ਼ਨਸ ਆ ਜਿਹੜੇ ਉਹ ਆ ਰਹੇ ਹੈ ਤੇ ਹਜੇ ਅਨਾਉਂਸ ਨਹੀਂ ਹੋਏ ਹੋ ਸਕਦਾ 28 ਮਾਰਚ ਦੀ ਡੇਟ ਹੈ ਜਾਂ 5 ਮਈ ਦੀ ਡੇਟ ਹੈ ਤੇ ਇਲੈਕਸ਼ਨਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿਵੇਂ ਇੰਪੈਕਟ ਕਰਨਗੇ ਆਪਣੀਆਂ ਪਾਲਿਸੀਜ਼ ਨੂੰ ਤੇ ਕਿਵੇਂ ਇੰਪੈਕਟ ਕਰਨਗੇ ਕੈਨੇਡੀਅਨਸ ਦੀ ਲਾਈਫ ਨੂੰ ਉਹਦੇ ਬਾਰੇ ਤੁਹਾਡੇ ਬਲਤੇ ਟੌਪਿਕ ਹੈ ਜੀ ਇਹਦੇ ਵਿੱਚ ਕਿਉਂਕਿ ਉਹ ਜਿਹੜੀ ਅਲਾਈਨਮੈਂਟਸ ਦੇ ਪੀਪਲ ਦੀ ਡਿਫਰੈਂਟ ਨੇ ਰਾਈਟ ਸੋ ਆਈ ਵਿਲ ਗਿਵ ਨਿਊਟਰਲ ਵਿਊ ਨਹੀਂ ਪੋਲੀਟੀਕਲ ਵਿਊ ਨਹੀਂ ਆਪਣਾ ਦੱਸੋ ਕੈਨੇਡੀਅਨਸ ਵਾਸਤੇ ਕੀ ਚੰਗਾ ਹੈ ਇਕਨੋਮੀ ਵਾਸਤੇ ਕੀ ਚੰਗਾ ਹੈ ਕੀ ਆਪਾਂ ਦੇਖ ਰਹੇ ਹਾਂ ਕੀ ਹੋ ਸਕਦਾ ਹੈ
ਜਸਟ ਉਹਦੇ ਦਿਨ ਨਾਲ ਕਹਿ ਕੈਨੇਡਾ ਵਾਸਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਹੁਣ ਟਰੰਪ ਟੈਰਿਫਸ ਹੈ ਇਹਨਾਂ ਨੂੰ ਕਾਊਂਟਰ ਕੌਣ ਐਫੀਸ਼ੀਐਂਟਲੀ ਕਰ ਸਕਦਾ ਠੀਕ ਹੈ ਔਰ ਕਿਹੜਾ ਜਿਹੜੇ ਰਿਲੇਸ਼ਨ ਨਾਰਮਲਾਈਜ਼ ਵੀ ਕਰਨਾ ਸਭ ਨੂੰ ਸਿਰਫ ਇਹੀ ਐਟੀਟਿਊਡ ਨਹੀਂ ਕਿਸੇ ਯੂਐਸ ਨਾਲ ਫਾਈਟ ਹੀ ਕਰਨਾ ਹਾਂਜੀ ਰਾਈਟ ਯੂਐਸ ਨਾਲ ਜਿੰਨਾ ਵੀ ਜ਼ਿਆਦਾ ਨਾਰਮਲਾਈਜ਼ ਹੋ ਸਕਦਾ ਉਹ ਹੋਵੇ ਸੈਕੰਡ ਥਿੰਗ ਤੁਹਾਨੂੰ ਲੈਸਨ ਮਿਲ ਗਿਆ ਕਿ ਯੂ ਕੈਨ ਨਾਟ ਡਿਪੈਂਡ ਔਨ ਵਨ ਪਾਰਟਨਰ ਦੇ ਕੈਨੋਟ ਡਾਈਵਰਸਿਫਾਈ ਕਰ ਲੈ cannot put all your eggs in one ਬਾਸਕਟ ਸੋ ਯੂਐਸ ਤੁਹਾਡਾ ਪਾਰਟਨਰ ਹੈ ਰਹੇਗਾ ਐਂਡ ਯੂ ਕੈਨ ਨਾਟ ਡੂ ਵਿਦਆਊਟ but neighbor ਥੋੜੀ ਚੇਂਜ ਕਰ ਸਭ ਨਹੀਂ ਸਹੀ ਇਹ ਬਹੁਤ ਵੱਡਾ ਨੇਬਰ ਹੈ ਸਾਰੀ ਕੈਪੀਟਲ ਇਨਵੈਸਟਮੈਂਟ ਹੈ ਇਟ ਇਜ਼ ਦ ਵਰਲਡਸ ਬਿਗੇਸਟ ਇਕਨੋਮੀ ਸੋ ਵੀ ਕੈਨ ਨਾਟ ਇਗਨੋਰ ਯੂਐਸ ਠੀਕ ਹੈ। ਸੋ ਜਿਹੜਾ ਸਟੈਂਸ ਲੈਣਾ ਵਾ ਉਹ ਮੈਜਰਡ ਸਟੈਂਸ ਹੋਵੇ ਇਵਾਈਨਲ ਸਟੈਂਸ ਨਾ ਹੋਵੇ ਕਿ ਜਿਹੜੀ ਉੱਥੇ ਦੀ ਪਬਲਿਕ ਵੀ ਤੁਹਾਨੂੰ ਬੈਡ ਨਿਗਾਹ ਨਾਲ ਦੇਖਣ ਲੱਗ ਰਾਈਟ ਸੋ ਇਹੋ ਜਿਹੇ ਡਿਸੀਜ਼ਨ ਨਹੀਂ ਲੈ ਸਕਦੇ ਕਿ ਤੁਸੀਂ ਲੋਕ ਬਿੱਲੀ ਟੋਟਲੀ ਬੰਦ ਕਰ ਦਿਓ ਰਾਈਟ ਕਿ ਉਸ ਚੀਜ਼ ਦੇ ਨਾਲ ਜਿਹੜਾ ਹੈ ਕਿ ਇਟ ਕੈਨ ਕ੍ਰੀਏਟ ਜਿਹੜਾ ਐਕਸਟ੍ਰੀਮ ਡਿਸਕੰਫਰਟ ਰਾਈਟ ਹਾਂ ਤੁਹਾਨੂੰ ਸਟੈਂਪ ਦਿਖਾਣਾ ਵੀ ਚਾਹੀਦਾ ਜੋ ਸਟੈਂਪ ਤੁਸੀਂ ਦਿਖਾਣਾ ਦਿਖਾਓ ਪਰ ਕੋਈ ਐਸੀ ਲਾਈਨ ਨਹੀਂ ਕ੍ਰਾਸ ਕਰਨੀ ਚਾਹੀਦੀ ਜਿਹਦੇ ਨਾਲ ਅਮਰੀਕਾ ਦੇ ਨਾਲ ਪਰਮਾਨੈਂਟ ਤੁਹਾਡੀ ਉਹ ਇਮੇਜ ਬਣ ਜਿਹੜੇ ਇਸ ਸੰਬੰਧ ਹੈ ਉਹ ਮਤਲਬ ਕਾਨੂੰਨ ਠੀਕ ਕਰਨੀ ਇੱਕ ਹੋਇਆ ਪਹਿਲਾਂ ਦੇਖੋ ਨਹੀਂ ਜੇ ਤੁਸੀਂ ਰਿਲੇਸ਼ਨ ਕਰਦੇ ਨੇ ਨਾ ਤੁਸੀਂ ਆਪਸ ਦੇ ਵਿੱਚ ਵੀ ਹੋ ਫਰੈਂਡਸ ਹੋ ਤੁਹਾਡਾ ਕੋਈ ਮਤਭੇਦ ਆ ਗਿਆ ਤੇ ਤੁਸੀਂ ਇਦਾਂ ਦੇ ਵਰਡਸ ਨਹੀਂ ਕਹਿ ਸਕਦੇ ਕਿ ਜਿੰਨਾ ਤੁਸੀਂ ਦੁਆਰਾ ਤੁਹਾਡੇ ਲੈਕ ਆਫ ਦੈਟ ਸੋ ਪਹਿਲੀ ਗੱਲ ਤੇ ਦੂਸਰੀ ਚੀਜ਼ ਦੇ ਹੈਵ ਟੂ ਡਾਈਵਰਸਿਫਾਈ ਵਿਦ ਦ ਰੈਸਟ ਆਫ ਦ ਵਰਲਡ ਤੀਸਰੀ ਚੀਜ਼ ਕਈ ਚੀਜ਼ਾਂ ਦੇ ਤੁਸੀਂ ਮੈਨੂੰ ਦੱਸੋ ਕੈਨੇਡਾ ਦੀ ਕੋਈ ਕਾਰ ਕੰਪਨੀ ਹੈ ਨਹੀਂ ਸਾਰੀ G7 ਕੰਟਰੀਜ਼ ਦੀ ਹੈਗੀਆਂ ਨੇ ਨਾ ਆਪਣੀਆਂ ਕਾਰ ਕੰਪਨੀਜ਼ ਰਾਈਟ ਅਸੀਂ ਇੰਨੇ ਜ਼ਿਆਦਾ ਡਿਪੈਂਡੈਂਟ ਆ ਕਿ ਸਿਰਫ ਸਾਡੇ ਕੋਲ ਫੋਰਡ GM ਤੇ ਕ੍ਰਾਈਸਲਰ ਹੀ ਬਚੀ ਹੈ ਵੇਅਰ ਕੈਨੇਡੀਅਨ ਕਾਰ ਇੰਡੀਆ ਦੇ ਕੋਲ ਕਾਰ ਕੰਪਨੀਜ਼ ਹੈ ਯੂਐਸ ਕੋਲ ਕਾਰ ਕੰਪਨੀਜ਼ ਹੈ ਸਾਡੀ ਕੋਈ ਮੈਨੂਫੈਕਚਰਿੰਗ ਹੈ ਨਹੀਂ ਕਾਰ ਦੀ ਵੇਟ ਸਾਰੀ ਟੈਕਨੋਲੋਜੀ ਦਾ ਸਾਰੀ ਚੀਜ਼ਾਂ ਕਿਹਨੂੰ ਨਹੀਂ ਪਤਾ ਇੰਜਨ ਟਰਾਂਸਮਿਸ਼ਨ ਇਹ ਉਹ ਤੁਸੀਂ ਪੁੱਟ ਟੁਗੇਦਰ ਕੈਨੇਡੀਅਨ ਕਾਰ ਐਂਡ ਸੈਕੰਡ ਥਿੰਗ ਜਿਹੜਾ ਤੁਸੀਂ ਇਲੈਕਟ੍ਰਿਕ ਇਨੀਸ਼ੀਏਟਿਵ ਚਾਈਨਾ ਦੇ ਕੋਲ ਇੰਨੀਆਂ ਸਟਰੋਂਗ ਕੰਪਨੀਜ਼ ਪਈਆਂ ਨੇ ਕਿਸੇ ਨਾਲ ਵੀ ਕੋਲੈਬੋਰੇਸ਼ਨ ਕਰਕੇ ਤੁਸੀਂ ਕੈਨੇਡੀਅਨ ਕਾਰ ਬਣਾ ਰਹੀ ਸੋ ਇਹ ਨੇ ਜਿਹੜੇ ਆਪਣੇ ਇਨਸੈਂਟਿਵਸ ਨੇ ਜਿਹੜੇ ਟੈਕਨੋਲੋਜੀਕਲ ਜਿੱਥੇ ਸਾਡੀ ਡਿਪੈਂਡੈਂਸੀ ਹੈ ਯੂਐਸ ਦੇ ਨਾਲ ਉਹ ਸਾਰੇ ਸੈਕਟਰਸ ਦੇ ਵਿੱਚ ਵੀ ਨੀਡ ਟੂ ਕ੍ਰੀਏਟ ਮੇਡ ਇਨ ਕੈਨੇਡਾ ਕਾਈਂਡ ਆਫ ਮੇਕ ਇਨ ਕੈਨੇਡਾ ਵਾਲਾ ਕੰਮ ਕਰਕੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਉਹ ਸਟੱਡੀਜ਼ ਉਹ ਟੈਕਨੋਲੋਜੀਜ਼ ਔਰ ਉਹ ਚੀਜ਼ਾਂ ਲੈ ਕੇ ਆ ਸਭ ਤੋਂ ਵੱਡਾ ਸਾਡੇ ਕੋਲ ਬੈਨੀਫਿਟ ਕੀ ਹੈ ਵੀ ਹੈਵ ਵੈਰੀ ਲੈਸ ਪਾਪੂਲੇਸ਼ਨ ਐਂਡ ਵੈਰੀ ਐਡਵਾਂਸ ਸਿਸਟਮ ਇਹਦੇ ਵਿੱਚ ਜਿਹੜੇ ਫੀਡਬੈਕ ਲੂਪਸ ਨੇ ਉਹ ਫਿਕਸ ਕਰਨ ਵਾਲੇ ਹੁਣ ਇੱਥੇ ਸਾਡੇ ਬਾਕਸ ਦੇ ਵਿੱਚ ਕਈ ਮੇਰੇ ਫਰੈਂਡਸ ਦੇ ਜਿਹੜੇ ਆਪਣੇ ਉਹ ਜਿਹੜੀ ਮੈਨੇਜ ਕਰਦੇ ਨੇ ਕੰਪਨੀਜ਼ ਫੈਕਟਰੀਜ਼ ਨਹੀਂ ਉਹਨਾਂ ਦੇ ਕੋਲ ਸਟਾਫ ਦੀ ਸ਼ਾਰਟੇਜ ਹੈ ਰਾਈਟ ਪਰ ਉਹਨਾਂ ਦੇ ਕੋਲ ਜਿਹੜੀ ਇਮੀਗ੍ਰੇਸ਼ਨ ਆ ਰਹੀ ਉਹ ਟੋਟਲੀ ਡਿਫਰੈਂਟ ਆ ਰਹੀ ਸਹੀ ਜਿਹੜੀ ਨੀਲੈਂਡ ਪਾਰਟੀ ਵਾਈ ਡੋਂਟ ਯੂ ਫੀਡਬੈਕ ਨੂੰ ਕਿ ਵੀ ਜਿਹੜੀ ਇਮੀਗ੍ਰੇਸ਼ਨ ਹੈ ਉਹ ਬਿਲਕੁਲ ਤੁਹਾਡੀ ਨੀਡ ਮੁਤਾਬਕ ਮੈਸ਼ਰਡ ਹੋਵੇ ਇਟ ਕੈਨ ਬੀ ਡਨ ਸੋ ਈਜ਼ੀਲੀ ਹਰੇਕ ਕੰਪਨੀ ਦੀ ਜਿਹੜੀ ਜੌਬ ਪੋਸਟਿੰਗ ਹੁੰਦੀ ਹੈ ਉਹ ਸੈਂਟਰਲ ਉਹਦੇ ਵਿੱਚ ਹੋਵੇ ਉਸ ਡੇਟਾ ਐਨਾਲਿਸਿਸ ਦੇ ਨਾਲ ਤੁਸੀਂ ਅੱਗੇ ਇਮੀਗ੍ਰੇਸ਼ਨ ਦੀ ਲਿਸਟ ਕ੍ਰੀਏਟ ਕਰੋ ਜੇ ਤੁਹਾਨੂੰ 100,000 ਫੈਮਿਲੀਜ਼ ਚਾਹੀਦੀਆਂ ਨੇ ਕੁਝ ਕੋਟਾ ਹੋਵੇ ਕਿ ਹਾਂ ਵੀ ਆਹ 20% ਸਾਡੀ ਆਹ ਨੀਡ ਹੈ ਤੁਸੀਂ ਬੁਲਾ ਰਹੇ ਹੋ ਡਾਕਟਰਸ ਤੇ ਤੁਸੀਂ ਉਹਨਾਂ ਨੂੰ ਰੈਗੂਲਰ ਪੇਸ ਨਹੀਂ ਕਰ ਰਹੇ then you're wasting the energy so you need a visionary leader ਜਿਹੜਾ all around ਸਾਰਿਆਂ ਦੇ ਨਾਲ ਆਪਣਾ ਅੱਗੇ ਵੀ ਚੱਲ ਸਕੇ ਰਿਲੇਸ਼ਨ ਬਿਲਡ ਕਰ ਸਕੇ ਔਰ ਜੇ ਵੀ ਇਹਦੀ ਗਰੋਥ ਹੈ ਕੈਨੇਡਾ ਹੈਜ਼ ਹਿਊਜ ਪੋਟੈਂਸ਼ੀਅਲ ਤੁਸੀਂ ਹੁਣ ਜੇ ਕਿਸੇ ਥਰਡ ਵਰਲਡ ਕੰਟਰੀ ਚੋਂ ਤੁਸੀਂ ਓਪਨ ਵੀ ਕਰ ਦਿਓ ਮੇਰੇ ਤੇ ਇਮੀਗ੍ਰੇਸ਼ਨ ਓਪਨ ਹੈ ਵੀਜ਼ਾ ਓਪਨ ਆ ਜਾਓ ਕਿਸੇ ਨੇ ਆਸਾ ਲੈਣੀ right so tai are in that because we have created this amazing system and society and we have lot of land right but the systems Europe ko bhi hai na ko land nahi hai ਸਹੀ ਹੈ Canada ko land hai so ਉਹ ਤੁਸੀਂ ਸਾਰੀ ਜਿਹੜੀ advantage ਹੈ ਉਹਨੂੰ ਤੁਸੀਂ ਯੂਟਿਲਾਈਜ਼ ਕਰੋ ਤੇ ਯੂ ਨੀਡ ਅ ਲੀਡਰ who has that vision ਤੁਸੀਂ ਕੁਐਸਚਨ ਹੀ ਦੇਖੋ ਤੁਸੀਂ ਉਹਨਾਂ ਦੇ ਵਿੱਚ ਕਿ ਹਾਊ ਦੇ ਗੋਣਾ ਫਿਕਸ ਦ ਇਸ਼ੂਜ਼ if they're not talking about fixing the issues ਤੇ ਉਹਨਾਂ ਦਾ ਗੇਮ ਪਲਾਨ ਨਹੀਂ ਹੈ ਗੱਲ ਤਾਂ ਸਰ ਉਹ ਗੱਲ ਤਾਂ ਸਾਰੇ ਹੀ ਕਰਦੇ ਨੇ ਕਿ ਵੀ ਅਸੀਂ ਐਂ ਕਰ ਦਿਆਂਗੇ ਅਸੀਂ ਐਂ ਕਰ ਦਿਆਂਗੇ ਕਿ ਨਹੀਂ ਪਰ ਗੱਲ ਤਾਂ ਇਹ ਹੈ ਕਿ ਕਰੂੰਗਾ ਕੌਣ ਹੁਣ ਦੇਖੋ ਉਹ ਹੈਗਾ ਕਰੋ ਡਿਫਰੈਂਸ ਮਾਰ ਕਰਨੀ ਸੀ ਟਰੂਡੋ ਵੇਲੇ ਕੋਰਸ ਸੀ ਕਾਰਬਨ ਟੈਕਸ ਤੋਂ ਆਪ ਹੀ ਪਿੱਛੇ ਹਟੀ ਜਦ ਕਿ ਉਹਨਾਂ ਦੀ ਗਵਰਨਮੈਂਟ ਨੇ 10 ਸਾਲ ਵਾਂਗੂ ਰੱਖਿਆ ਕਾਰਬਨ ਟੈਕਸ ਠੀਕ ਹੈ ਹੁਣ ਆਪਦੀਆਂ ਗੱਲਾਂ ਤੋਂ ਪਿੱਛੇ ਹਟਦੇ ਹੈ ਪਰ ਨੋ ਡਾਊਟ ਚਲੋ ਮਾਰਕ ਆਦਮੀ ਨੂੰ ਟੀਮ ਗਵਰਨਰ ਵੀ ਰਹੇ ਆ ਉਹ ਪਰ ਇੱਕ ਪਾਰਟੀ ਦੀਆਂ ਪਾਲਿਸੀਜ਼ ਹੁੰਦੀਆਂ ਇੱਕ ਬੰਦੇ ਚੇਂਜ ਹੋਣ ਨਾਲ ਸਾਰੀਆਂ ਪਾਲਿਸੀਜ਼ ਥੋੜੀ ਚੇਂਜ ਹੋ ਗਈਆਂ ਤੇ ਜਿਹੜੀਆਂ ਤੁਹਾਡੀਆਂ ਅਲਾਈਨਮੈਂਟਸ ਹੈਗੀਆਂ ਕੋਈ ਇੰਟਰਨੈਸ਼ਨਲ ਲੈਵਲ ਤੇ ਜਾਂ ਤੁਹਾਡੀ ਇੱਕ ਵਿਚਾਰਧਾਰਾ ਹੈ
ਉਹ ਇੱਕ ਬੰਦੇ ਦੇ ਚੇਂਜ ਹੋਣ ਨਾਲ ਜ਼ੋਰੀ ਸਾਰੀ ਧਾਰਾ ਚੇਂਜ ਹੋਈ। ਇਹ ਤੇ ਚੇਂਜ ਨਹੀਂ ਹੋਈ। ਆਈ ਥਿੰਕ ਇਹਦੇ ਵਿੱਚ ਅਸੀਂ ਕਲੀਅਰਲੀ ਦੇਖ ਸਕਦੇ ਹਾਂ ਵੀ ਉਹਨਾਂ ਨੇ ਦੇ ਜਸਟ ਪਿਕਡ ਅਪ ਜਿਹੜੇ ਵੀ ਏਜੰਡਾ ਸੀ ਸਰਕਾਰ ਦਾ ਉਹਨਾਂ ਨੇ ਇੰਪਲੀਮੈਂਟ ਕਰਨਾ ਸ਼ੁਰੂ ਕਰਤਾ, ਰਾਈਟ। ਸੋ ਤਾਂ ਨਹੀਂ ਪਰ ਉਹ ਦੀ ਕੇ ਪਹਿਲਾਂ ਦੇਖੀਏ ਟੇਕ ਦ ਕਨਸੈਪਟ ਅਵੇ ਫਰਮ ਦੈਟ, ਰਾਈਟ। ਸੋ ਜਿਹੜੇ ਉਹਨਾਂ ਦੇ 10 ਸਾਲ ਦੇ ਕੰਸਰਨ ਨੇ, ਪਰ ਆਈ ਥਿੰਕ ਪੀਪਲ ਸ਼ੁੱਡ ਨਾਟ ਬੀ ਫੂਲਡ ਬਾਈ ਦੈਟ ਕਿ ਜੇ ਉਹ 10 ਸਾਲ ਤੋਂ ਇੱਕ ਚੀਜ਼ ਕਰ ਰਹੇ ਹੈ, ਦੂਸਰੀ ਪਾਰਟੀ ਉਸ ਚੀਜ਼ ਨੂੰ ਅਪੋਜ਼ ਕਰ ਰਹੀ ਹੈ, ਐਂਡ ਮੌਕੇ 'ਤੇ ਤੁਸੀਂ ਉਹ ਚੀਜ਼ਾਂ ਨੂੰ ਫਿਕਸ ਕਰਦੇ ਆ, ਪਰ ਡਾਊਨ ਦ ਰੋਡ ਤੁਹਾਡੀ ਆਈਡੀਓਲੋਜੀ ਤਾਂ ਉਹੀ ਹੈ ਨਾ। ਸੋ ਯੂ ਵਿਲ ਬੀ ਡੂਇੰਗ ਦੈਟ ਡਾਊਨ ਦ ਰੋਡ। ਸੋ ਆਈ ਥਿੰਕ long term ਜਿਹੜੀ what party stands for what, ਉਹਨਾਂ ਦੀ basic ਉਹਨਾਂ ਦੀ ਜਿਹੜੀ ਮੇਨ ਉਹਨਾਂ ਦੀ ਪਾਲਿਸੀ ਸਿਸਟਮ ਕੀ ਹੈ ਉਹ ਫੋਲੋ ਕਰਨਾ ਚਾਹੀਦਾ ਆ ਕਿ ਇਮੀਡੀਏਟ। ਇੱਕ ਚੀਜ਼ ਹੋਰ ਦੱਸੋ, ਜਿਸ ਤਰ੍ਹਾਂ ਜਿਵੇਂ ਨਿਊਜ਼ ਆਉਂਦੀ ਹੈ ਆਪਣਾ ਐਂਟੀ ਇਮੀਗ੍ਰੇਸ਼ਨ ਦੀਆਂ ਗੱਲਾਂ ਇੱਥੇ ਵੀ ਸੁਣਨ ਨੂੰ ਮਿਲਦੀਆਂ, ਕੈਨੇਡਾ 'ਚ ਵੀ ਇਮੀਗ੍ਰੇਸ਼ਨ ਬੰਦ ਕਰ ਦਿਓ US ਮਗਰ ਲੱਗ ਕੇ। ਕੀ ਤੁਹਾਨੂੰ ਲੱਗਦਾ ਵੀ ਆਪਾਂ ਜੇ ਇਮੀਗ੍ਰੇਸ਼ਨ ਹੈ ਜਿਹੜੀ ਵੈਸੇ ਤਾਂ ਹੁਣੀ ਬਹੁਤ ਟਾਈਟ ਕਰਤੀ ਹੈ ਇਹਨਾਂ ਨੇ, ਪਰ ਆਉਣ ਵਾਲੇ ਟਾਈਮ 'ਚ ਵੀ ਇਮੀਗ੍ਰੇਸ਼ਨ ਹੈ ਜਿਹੜੀ ਟੂ ਮਚ ਟਾਈਟ ਹੋ ਜਾਂਦੀ ਹੈ ਤੇ ਕੈਨੇਡਾ ਕੈਨ ਸਰਵਾਈਵ? ਦੇਖ ਹੁੰਦਾ ਕਿ ਸਾਨੂੰ ਹਰ ਚੀਜ਼ ਦਾ ਪਹਿਲਾਂ ਉਹਦੀ ਡੈਪਥ 'ਚ ਜਾਣਾ ਚਾਹੀਦਾ ਕਿ ਉਹਨਾਂ ਨੇ ਕਿਹਾ ਕਿਉਂ, ਕਿਸ ਚੀਜ਼ ਦਾ ਰੀਜ਼ਨ ਹੈ। ਇਮੀਗ੍ਰੇਸ਼ਨ ਦਾ ਪਹਿਲਾਂ ਕਿਉਂ ਇਸ ਕੰਸਰਨ ਆ ਰਿਹਾ, ਇੱਕ ਫਿਕਸ ਰੇਸ਼ੋ ਆਈ ਸੀ। ਜਦੋਂ ਤੁਸੀਂ ਓਵਰਵੈਲਮਿੰਗਲੀ ਫੈਬਰਿਕ ਆਫ ਸੋਸਾਇਟੀ ਚੇਂਜ ਕਰਦੇ ਟੂ ਫਾਸਟ, ਸਹੀ ਹੈ, ਟੂ ਕੰਟਰਾਸਟ, ਰਾਈਟ, ਉਹਦੇ ਵਿੱਚ ਹਰੇਕ ਨੂੰ ਆਬਜੈਕਸ਼ਨ ਆਉਂਦਾ। ਮੈਂ ਉਹਦੀ ਬਹੁਤ ਡਿਟੇਲਸ ਨਹੀਂ ਜਾਣਾ। ਆਪਾਂ ਬੈਕ ਹੋਮ ਵੀ ਜੇ ਆਪਣੇ ਪੰਜਾਬ 'ਚ ਵੀ ਕੋਈ ਬਹੁਤ ਫਾਸਟ ਇਮੀਗ੍ਰੇਸ਼ਨ ਕਿਸੇ ਟਾਈਪ ਦੀ ਹੋਈ ਹੈ ਤਾਂ ਉਹਨੂੰ ਬਹੁਤਾ ਪੋਜ਼ਿਟਿਵ ਬਾਈਟਸ ਨਹੀਂ ਲਿਆ ਜਾਂਦਾ। ਜੇ ਉਹੀ ਇਮੀਗ੍ਰੇਸ਼ਨ ਡਾਈਵਰਸੀਫਾਈਡ ਹੁੰਦੀ ਆਲ ਅਰਾਊਂਡ ਵਰਲਡ ਕੋ, ਰਾਈਟ, ਤਾਂ ਮੇਬੀ ਇੰਨਾ ਵੱਡਾ ਬੈਕਕ੍ਰੈਸ਼ ਨਾ ਆਉਂਦਾ। ਸੋ ਉਹਦੇ ਵਿੱਚ ਜਿਹੜਾ ਹੈ ਇਟ ਵਾਜ਼ ਨਾਟ ਵੈਰੀ ਥਾਟ ਆਊਟ ਤੇ ਉਹਦੇ ਕਰਕੇ ਬੈਕਲੈਸ਼ ਆਇਆ। ਅਦਰਵਾਈਜ਼ ਕੈਨੇਡਾ ਨੂੰ ਇਮੀਗ੍ਰੇਸ਼ਨ ਦੀ ਨੀਡ ਹੈ, ਅਦਰਵਾਈਜ਼ ਪੋਪੂਲੇਸ਼ਨ ਗਰੋਥ ਦੇ ਵਿੱਚ ਇਹਦਾ ਬੜਾ ਵੱਡਾ ਫੈਕਟਰ ਹੈ। ਠੀਕ ਹੈ, ਚਲੋ ਆਪਾਂ ਦੁਬਾਰਾ ਇਕਨੋਮੀ ਦੀ ਤਰਫ ਮੁੜਦੇ ਹਾਂ। ਜਿਸ ਤਰ੍ਹਾਂ ਇਨਫਲੇਸ਼ਨ ਦੇ ਨੰਬਰ ਆਏ 2-4 ਦਿਨ ਪਹਿਲਾਂ 2.6% ਤੇ ਇਨਫਲੇਸ਼ਨ ਆਈ, ਜਿਹੜੀ ਕਿ ਲਾਸਟ ਟਾਈਮ ਦੇ ਨੰਬਰ ਸੀ 1.9%। ਤਾਂ ਇਨਫਲੇਸ਼ਨ ਨੂੰ ਦੇਖਦੇ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੀ ਕਿਹੜੀ ਇੰਟਰਸਟ ਰੇਟ ਦੀ ਕਾਲ ਹੈ ਇੰਪਰੈਸ? ਹਾਲਾਂਕਿ ਨੰਬਰ ਹੋਰ ਵੀ ਆਉਣੇ ਆ, ਅਜੇ ਨੋਟ ਆਫ ਦੀ ਇਨਹੈਰੇਸ਼ਨ GDP ਦੇ ਨੰਬਰ ਵੀ ਆਉਣੇ ਆ ਉਹਦੇ 'ਚ, ਤੇ ਹੋਰ ਨੰਬਰਸ ਵੀ ਉਹਨਾਂ ਨੇ ਦੇਖ ਰਹੇ ਆ। ਪਰ ਜੇ ਆਪਾਂ ਇਹਨਾਂ ਨੰਬਰਾਂ ਨੂੰ ਦੇਖੀਏ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਅਪ੍ਰੈਲ 'ਚ ਰੇਟ ਆਫ ਇੰਟਰਸਟ ਹੈਗਾ ਉਹ ਪਾਸ ਕਰਨਗੇ, ਜਿਸ ਤਰ੍ਹਾਂ US ਨੇ ਵੀ ਪਾਸ ਕੀਤਾ, ਫੈਟ ਨੇ ਕੀ? ਇਹਦਾ ਕੀ ਲੱਗਦਾ ਤੁਹਾਨੂੰ? ਉਹਦੇ 'ਚ ਕੀ ਹੁੰਦਾ ਕਿ ਆਮ ਹੈਪੀ ਕਿ ਵੀ ਇਨਫਲੇਸ਼ਨ ਇਜ਼ ਇਨ ਕੰਟਰੋਲ, ਮੀਨਸ ਕਿ ਮੈਂ ਹੁਣ ਰਿਲੈਕਸ ਹੋ ਗਿਆ, ਮੈਂ ਕੰਫਰਟੇਬਲ ਹੋ ਗਿਆ। ਉਸ ਤੋਂ ਬਾਅਦ ਜਿਵੇਂ ਕੋਈ ਪਾਲਿਸੀਜ਼ ਕ੍ਰੀਏਟ ਕਰਦਾ ਉਹਦਾ ਥੋੜ੍ਹਾ ਉਛਾਲ ਵੀ ਆਉਂਦਾ ਤੇ ਆਮ ਆਲਰੇਡੀ ਜੰਪਿੰਗ ਫਰਮ ਅ ਸੇਫ ਪੋਜੀਸ਼ਨ ਇਵੇਂ ਆਈ ਕੈਨ ਫਿਕਸ ਇਟ, ਰਾਈਟ। ਤੁਸੀਂ ਹਮ DST ਵੇਟ ਕਰਦੇ ਹੋ ਫਾਰਮ ਬਾਏ ਆਪਣੇ ਜਿਹੜੇ ਫਸਟ ਟਾਈਮ ਬਾਇਜ਼ ਇੱਕਦਮ ਬਾਈ ਕਰਨਾ ਸ਼ੁਰੂ ਕਰ ਦਿੰਦੇ। ਜਦ ਇੱਕਦਮ ਬਾਈ ਕਰਨਾ ਸ਼ੁਰੂ ਕਰਦੇ ਕੀ ਹੁੰਦਾ, ਇਨਫਲੇਸ਼ਨ ਨੂੰ ਸਟਾਰਟ ਹੋਆ, ਠੀਕ ਹੈ ਜੀ। ਸੋ ਉਹ ਆਪਣਾ ਜੇ ਤੁਸੀਂ ਆਲਰੇਡੀ ਬਾਈ ਪੇਸ 9 ਤੋਂ ਤੁਸੀਂ ਉਸ ਚੀਜ਼ ਨੂੰ ਅਬਜ਼ੌਰਬ ਕਰ ਸਕਦੇ, ਜਿਹੜੇ ਇੱਕਦਮ ਪਈ ਇਨਫਲੈਕਸ ਆਉਂਦਾ ਤੁਸੀਂ ਫਾਰਮ ਬਾਏ ਖੋਲਦੇ ਆ, ਫਿਰ ਇਸ ਤਰ੍ਹਾਂ ਬਾਇੰਗ ਆਉਂਦੀ ਹੈ, ਉਹਦੇ ਨਾਲ ਫਿਰ ਇਨਫਲੇਸ਼ਨ ਹਿੱਟ ਹੁੰਦੀ ਹੈ, ਰਾਈਟ। ਸੋ ਇੰਟਰਸਟ ਰੇਟ ਅਸੀਂ ਕਦ ਨਹੀਂ ਕੱਟ ਕਰਨੀ ਚਾਹ ਰਹੇ। ਇੱਕ ਤਾਂ ਅਫੋਰਡੇਬਿਲਿਟੀ ਦੀ ਉਹ ਇੱਕ ਹੀ ਹੈ ਕਿ ਮਾਰਕੀਟ ਚੱਲੇ, ਜੇ ਮਾਰਕੀਟ ਚੱਲਦੀ ਹੈ ਤਾਂ ਵੀ ਆ ਫਾਈਨ ਲਾਈਕ। ਸੋ ਉਹਦੇ ਵਿੱਚ ਪਰ ਉਹਦੇ 'ਚ ਕੁਐਸਚਨ ਹੈ ਕਿ ਜਿਹੜਾ 2.6% ਆਇਆ ਇਨਫਲੇਸ਼ਨ, ਹਾਲਾਂਕਿ ਕੋਈ ਰੀਅਲ ਸਟੇਟ ਮਾਰਕੀਟ ਵੀ ਨਹੀਂ ਚੱਲੀ, ਕੋਈ ਬਿਜ਼ਨੈਸਿਸ ਵੀ ਨਹੀਂ ਉੱਡੇ ਬੂਮ ਕਰਦੇ ਦਿਖ ਰਹੇ, ਤਾਂ ਜਿਹੜੇ 2.6 ਦਾ ਨੰਬਰ ਹੈ ਇਹਦਾ ਕੀ ਇੰਪੈਕਟ ਪਏਗਾ? ਇਹਨੂੰ ਦੇਖਦੇ ਹੋਏ ਬੈਂਕ ਆਫ ਕੈਨੇਡਾ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਹੋਲਡ ਕਰੇਗਾ? ਦੇਖੋ ਉਹ ਆਪਣਾ ਅਜੇ ਕਿਉਂਕਿ ਵੀ ਆਰ ਗੋਇੰਗ ਥਰੂ ਐਵਰੀ ਮੰਥ ਟਰਮੋਇਲ ਥਾਂ ਜਾ ਰਿਹਾ, ਅਨੇ ਕਿਸੇ ਚੀਜ਼ ਦੀ ਕਲੈਰਿਟੀ ਨਹੀਂ ਹੈ ਕਿ ਵੀ ਕੱਲ੍ਹ ਨੂੰ ਫਿਰ ਉਹ ਟੈਰਿਫਸ ਦੀ ਗੱਲ ਹੁੰਦੀ ਹੈ, ਕਿਸ ਡਾਇਰੈਕਸ਼ਨ 'ਚ ਜਾਂਦੀ ਹੈ, ਹਾਊ ਦੈਟ ਇਜ਼ ਗੋਇੰਗ ਟੂ ਅਫੈਕਟ। ਸੋ ਇਹ ਕੋਈ ਬਹੁਤ ਇਸ ਵੇਲੇ ਇਹਦੇ ਉੱਤੇ ਬੇਸ 'ਤੇ ਡਿਸੀਜ਼ਨ ਨਹੀਂ ਹੋਏਗਾ। ਇਹਨਾਂ ਨੂੰ ਅਜੇ ਫਿਲਹਾਲ ਇੰਟਰਸਟ ਰੇਟਸ ਥੋੜ੍ਹੇ ਦੇ ਇਹਨਾਂ ਨੂੰ ਘਟਾਣੀ ਪੈਣੇ ਕਰਦੇ ਰਹਿਣਗੇ। ਇਹਦਾ ਮਤਲਬ ਤੁਹਾਨੂੰ ਲੱਗਦਾ ਵੀ 0.25 ਆਪ ਪਾਲਿਸੀਜ਼ ਵੀ ਤਾਂ ਅਫੈਕਟ ਕਰੂਗਾ ਨਾ। ਹੁਣ ਤੁਸੀਂ ਜਿੱਦਾਂ ਹੁਣ ਆਹ ਗੱਲ ਕਹੀ ਕਿ GST ਜੇ ਉੱਡੀ, ਹੁਣ ਇੱਕ ਨਵੀਂ ਚੀਜ਼ ਇੰਟਰੋਡਿਊਸ ਹੋਈ ਨਾ ਮਾਰਕੀਟ, ਹਾਂਜੀ, ਜੇ DST ਉੜਦੀ ਹੈ ਕਿੰਨੀ ਵੱਡੀ ਰੇਸ਼ੋ ਫਸਟ ਟਾਈਮ ਬਾਇਰਸ ਦੀ, ਜੋ ਫਸਟ ਟਾਈਮ ਬਾਇਰਸ ਮਾਰਕੀਟ ਦੇ ਵਿੱਚ ਆਉਗੇ, ਰਾਈਟ, ਤਾਂ ਇਨਫਲੇਸ਼ਨ ਦੇ ਉੱਤੇ ਜਾਏਗੀ ਨਾ, ਤਾਂ ਇਨਫਲੇਸ਼ਨ ਉੱਤੇ ਜਾਏਗੀ। ਸੋ ਜਿਹੜੇ ਇੰਟਰਸਟ ਰੇਟ ਜਦ ਤੱਕ ਅਸੀਂ ਐਕਸਪੈਕਟ ਕਰਦੇ ਫਿਰ ਪ੍ਰਭਵ ਦੇ ਇਟ ਵੋਂਟ ਮੇਕ ਮਚ ਆਫ ਡਿਫਰੈਂਸ। ਠੀਕ, ਚਲੋ ਬੜੀ ਵਧੀਆ ਗੱਲਬਾਤ ਰਹੀ ਆਪਣੇ ਜੀ। ਤੇ ਜਾਂ ਤੋਂ ਪਹਿਲਾਂ ਕੋਈ ਦਰਸ਼ਕਾਂ ਵਾਸਤੇ ਕੋਈ ਸਪੈਸ਼ਲ ਮੈਸੇਜ? ਹਾਂਜੀ, ਸਪੈਸ਼ਲ ਮੈਸੇਜ ਬਸ ਇਹੀ ਹੈ ਜੀ ਕਿ ਆਪਣਾ ਜਿਹੜਾ ਵੀ ਡਿਸੀਜ਼ਨ ਲੈਣਾ ਰੀਅਲ ਸਟੇਟ ਦਾ ਉਹਨੂੰ ਕਾਫੀ ਇਨਫੋਰਮ ਡਿਸੀਜ਼ਨ ਲਓ, ਰਾਈਟ। ਪਰ ਐਟ ਦੀ ਐਂਡ ਜਿਹੜਾ ਹੈ ਕਿ ਡਿਸਿਸਿਵਨੈਸ ਜ਼ਰੂਰੀ ਹੁੰਦੀ ਹੈ। ਤੁਸੀਂ
ਇਨਡਿਸਿਸਿਵਨੈਸ ਡਸਨਟ ਹੈਲਪ। ਉਹਦੇ ਵਿੱਚ ਤੁਸੀਂ ਆਪਣਾ ਜਿਹੜਾ ਕਰੰਟ ਮਾਰਕੀਟ ਜਦੋਂ ਅਸੀਂ ਦੇਖ ਰਹੇ ਹਾਂ ਕਿ ਇਹ ਇਸ ਵੇਲੇ ਕਾਫੀ ਬੈਲੈਂਸਡ ਹੈ, ਥੱਲੇ ਹੈ, ਬਲਕਿ ਬਾਇਰਸ ਮਾਰਕੀਟ ਹੈ, ਇਹਦੇ ਵਿੱਚ ਕਾਫੀ ਓਪਰਚੁਨਿਟੀ ਹੈ। ਔਰ ਜੋ ਰੀਅਲ ਸਟੇਟ 'ਚ ਗਰੋਥ ਆਉਂਦੀ ਹੈ ਉਹ ਤੁਹਾਨੂੰ ਕਿਤੋਂ ਵੀ ਨਹੀਂ ਆਉਂਦੀ, ਕਿਉਂਕਿ ਜਿਹੜਾ ਤੁਸੀਂ ਲੈਵਰੇਜ ਕਰਦੇ ਹੋ ਨਾ ਮਨੀ ਦੇ ਨਾਲ, ਉਹ ਮੈਂ ਨੈਕਸਟ ਟਾਈਮ ਮੈਂ ਤੁਹਾਨੂੰ ਇਸ ਦੇ ਉੱਤੇ ਵੀ ਡਿਸਕਸ ਕਰਾਂਗਾ ਲੈਵਰੇਜ ਦੇ ਉੱਤੇ, ਕਿਉਂਕਿ ਤੁਸੀਂ ਇੱਥੇ 100% ਦੇ ਕੇ ਪ੍ਰੋਪਰਟੀ ਨਹੀਂ ਖਰੀਦ ਰਹੇ, 5% 10% ਨਾਲ ਕਰ ਰਹੇ, ਤਾਂ ਮਾਰਕੀਟ ਥੋੜ੍ਹੀ ਜਿਹੀ ਵੀ ਉੱਤੇ ਜਾਵੇ ਤੁਹਾਡੀ ਰਿਟਰਨ ਔਨ ਇਨਵੈਸਟਮੈਂਟ ਬਹੁਤ ਜ਼ਿਆਦਾ। ਸੋ ਹੋਰ ਕੋਈ ਜਿਹੜੀ ਹੈ ਕਿਸੇ ਵੀ ਚੀਜ਼ ਨੇ ਇੰਨਾ ਜ਼ਿਆਦਾ ਗੇਮ ਪੀਪਲ ਨੂੰ ਦਿੱਤਾ ਵੀ ਨਹੀਂ ਹੈ। ਸੋ ਰੀਅਲ ਸਟੇਟ ਵੈਸੇ ਵੀ ਨੈਸੈਸਿਟੀ ਹੈ। ਸੋ ਆਈ ਥਿੰਕ ਆਪਣਾ ਇਹਨੂੰ ਥੋਰਲੀ ਸਟੱਡੀ ਕਰਕੇ ਤੁਸੀਂ ਆਪਣਾ ਜਿਹੜੇ ਵੀ ਤੁਹਾਡੇ ਕੋਈ ਡਿਸੀਜ਼ਨਸ ਨੇ, ਨੀਡ ਹੈ ਕੁਝ, ਉਹਨੂੰ ਅੱਗੇ ਵੱਧ ਸਕਦੇ ਹੋ। ਤੁਹਾਨੂੰ ਕੋਈ ਵੀ ਕੁਐਸਚਨ ਨੇ ਵਿਕਰਮ ਜੀ ਦਟ ਮੈਂ ਹੈ ਪਹਿਲੇ ਆਨਸਰਸ ਕਸਟਮਰ ਕੁਐਸਚਨਸ ਤੇ ਫੀਲ ਫ੍ਰੀ ਟੂ ਕੰਟੈਕਟ ਅਸ, ਤੇ ਅਸੀਂ ਤੁਹਾਨੂੰ ਜਿਹੜੀ ਵੀ ਤੁਹਾਡੇ ਕੋਈ ਮਾਰਕੀਟ ਬਾਰੇ ਪੁੱਛਦੇ, ਵੀ ਪੁੱਟ ਲੋਟ ਆਫ ਐਮਫੈਸਿਸ ਇਨ ਸਟੱਡਿੰਗ ਦਾ ਮਾਰਕੀਟ, ਤੁਹਾਨੂੰ ਉਹਦੇ ਹਿਸਾਬ ਨਾਲ ਫੈਕਟਸ ਦੇ ਮੁਤਾਬਕ ਗਾਈਡ ਕਰਾਂਗੇ। ਥੈਂਕ ਯੂ ਥੈਂਕ ਯੂ ਮਿੱਜੀ, ਪਲੇਜ਼ੈਂਟ ਟਾਕਿੰਗ।